इमीग्रेशन अपडेट्स देख रहे सारे दर्शकों का निघा स्वागत। देश तो प्रदेश तक का सफ़र जो पढ़ाई के लिए किया जाता है तो काफ़ी सारे रुकावट काफ़ी सारिया मुश्किल जड़िया बनी हुई ने। मुश्किल इस करके बनिया ने क्योंकि क्लीयर नहीं हो रहा, रस्ता नहीं क्लीयर हो रहा कि जो सारिया शर्त या गाइडलाइन एक वैबसाइट पर दिखाई जाती ने या एक देश वालों जी अंबैसी वालों दसिया जा पर फिर भी स्टूडेंट कितने ना कि गुमराह हो रहा, जिस गलती स्टूडेंट की भी है कंसल्टेंट की भी है जोड़े स्टूडेंट को गुमराह कर रहे हैं चंद पैसों के लालच करके स्टूडेंट भी कितना कितने अवेसला हो रहा है जो कि रिसर्च नहीं करना चाहता। सो इस मंच के जरिए साड़ी लगातार कोशिश रहती है कि तुहानू एक्सपर्ट्स के नाल मिलाया जाए, तुहाडे वल्लों भेजे गए सवाल जिहड़े उन्हां दे नाल डिस्कस किए जाण, हर तरह के डाउट या कन्फ्यूजन को दूर करने की कोशिश की जाती है। सो अज जिहड़े एक्सपर्ट साडे नाल ने साईं ओवरसीज तो बलजिंदर जी ने स्वागत कर लिया, उन्हां दा बलजिंदर जी स्वागत। इमीग्रेशन अपडेट्स देख रहे सारे व्यूअर्स नूं मेरे वल्लों प्यार भरी सति श्री अकाल। सो अज दे साडे टॉपिक रहणगे साइप्रस ते आस्ट्रेलिया। साइप्रस तो शुरुआत करांगे क्योंकि काफ़ी सारे सवाल जिहड़े भेजे जा रहे थे उन्हां स्टूडेंट दे सी जिहड़े विदाउट आयल्स जाना चाहते हैं तो साइप्रस उन्होंने लिए एक वधिया ऑप्शन भी है, स्टूडेंट वालों भी साइप्रस बारे पूछा जा रहा है। सो बलजिंदर जी तुसी की देखते हो हुण जिहड़ा नवा इनटेक आ रहा है साइप्रस के लिए किस तरह के स्टूडेंट ने जां किस तरह दी प्रोफाइल्स ने जिहड़ियां एक्सेप्ट कीतियां? बिल्कुल कुलदीप जी मैं क्लीयर करना चाहवांगा, देखो साइप्रस वास्ते जिन्ना साडा बच्चा गया है क्योंकि मेरी खुद की थिंकिंग है जदों कोई रेफरेंस मिलता है जो सपोज कोई साडे को स्टूडेंट गया वो नाल अपने दो तीन फ्रेंड नूं भेज रहा है कि जाके उत्थे अप्लाई करो कि मैं भी उन्होंने थ्रू अप्लाई किया उतो पिक्चर ये स्टूडेंट मैं क्यों दस रहा हाँ कि स्टूडेंट इस चीज़ को फिर समझे कि वाकई वो कंट्री बहुत अच्छी है, बाकी तुम मेरे को आके प्रॉपर क्रॉस चैक कर सकते हो। मैं बड़ा अच्छा लग रहा है कि काफ़ी एपीसोड से जाके मैं कुलदीप जी इन्फॉर्मेशन दे रहा सारे स्टूडेंट्स को, पेरेंट्स भी रिक्वेस्ट कर रहा है कि जो भी तुम ऑफिस विजिट करते हो कंसलेंट को जरूर कहो कि मैं दो चार बच्चों के कॉन्टैक्ट नंबर दो, चाहे साइप्रस के दो चार नंबर दो, दो चार मैं इंडिया के पंजाब के बच्चों के नंबर दो जिहड़े तुहाडे थ्रू अप्लाई किए ने उन्होंने पेरेंट्स के नंबर दो ताकि असी क्रॉस चैक करके पूरा देखिए कि वाकई वो कंट्री साडे वास्ते अच्छी है कि नहीं है। सो क्यों अच्छी है, देखो जिहड़ा बच्चा ये सोच के जा रहा है कि मैं कल्ला कल्ला स्टडी वीजा जा रहा हूँ उसके वास्ते तो मैं कहूँगा बहुत बेस्ट है, जिहड़ा बच्चा ये सोच रहा है नाल दे नाल मैनू अर्निंग भी चाहिए है सो बच्चा ये जरूर समझे कि पिंक स्लिप मैनू कदों इशू होनी है। सो पिंक इशू मैं कहूँगा एक ऐसी एप्लीकेशन लैटर है तुहाडी जिहड़ी कि तुहानू 3 महीने बाद कॉलेज वालों प्रोवाइड होंगी है जिद ते लिखा होंदा तुसीं 20 आवर लीगली वर्क राइट्स है तुहानू काम करन दी परमिशन होंदी है 20 घंटे। सो बच्चे वास्ते बहुत यूजफुल है, जिहड़ा बच्चा ये सोच के जा रहा है मोस्ट इंपॉर्टेंट थिंग की है कि जिहड़ा बच्चा ये सोच के जा रहा है कि मैं 50-60-70 हज़ार रुपया कमाना उन्होंने वास्ते मैं कहूँगा बहुत बैटर है, जिहड़ा बच्चा ये सोचता है कि मैं कैनेडा आस्ट्रेलिया न्यूजीलैंड वगैरह 1 लाख रुपये पर मंथ कमा पावगा मैं कहूँगा वो पॉसीबिलिटी नहीं है। लेकिन जिहड़े बच्चे का गैप बहुत ज़्यादा हूँ ये चीज़ जरूर समझना, जिहड़े बच्चे का गैप बहुत ज़्यादा है होर कोई कंट्री तुहानू वीज़ा दे रही है पर इस चीज़ को फॉलो करो, समझो कि अगर तुहाडा 6 साल का 8 साल का 10 साल का गैप है 15 साल का गैप है तुसीं आस्ट्रेलिया अप्लाई करना न्यूजीलैंड अप्लाई करना कैनेडा अप्लाई करना 1 ईयर तो ज़्यादा तुहाडा गैप एक्सेप्टेबल नहीं है। सो यही तुहाडे कोल कंट्री दी ऑप्शन हैगी है जिहड़ी कि मैं कहूँगा विदाउट आइज 6-7 कंट्रियां प्रमोट हो रही हैं मार्केट, लेकिन सब तो नंबर 1 होना चाहिए अगर कोई कंट्री है तो साइप्रस कंट्री है। साइप्रस कंट्री जाके नहीं है कि तुहानू 1 साल बाद 2 साल बाद तुहानू वापस आना पेगा, तुसीं अगर 10 साल 15 साल भी रहना चाहते हो अपनी PR लै सकते हो उत्थे तुसीं TR टैंपरेरी रेजिडेंस लैके तुसीं 10 तो 15 साल तक भी उत्थे स्टे कर सकते हो। गैप दी तुसीं गल कीती कि 5-7 साल का गैप भी जिहड़ा एक्सैप्ट किया जा रहा है साइप्रस वालों पर जस्टिफाई करन दी लोड़ पैंदी जां नहीं गैप नूं? हाँ देखो ये बहुत जैनुइन क्वेश्चन है, तुहाडा जस्टिफिकेशन देनी पेगी बच्चे नूं 5 साल 10 साल 15 साल तक गैप दी भी कुलदीप जी कोई प्रॉब्लम नहीं है, मेरे को लगे हुए बच्चा वीज़ा चैक कर सकता है कि जिहड़े बच्चे मैं तुहानूं रूबरू करावांगा वो ऐसे बच्चों भी इस छूट मिलावांगा जिहड़े बच्चों की एज 30 साल 35 साल तक जिन्हां की एज है और सारे बच्चे साढ़े जिहड़े कि फैब इंटेग्री से सारे बच्चे साढ़े साइप्रस पहुँच चुके हैं और सब नूं मैं कहांगा कि जिन्ने बच्चे चले गए सारे का वीज़ा जिवें कि पहले 15 दिन का इत्थे वीज़ा मिलता है जदों तुसीं उत्थे जांदे हो तुहाडा दोबारा वीज़ा एक्सटेंड हुंदा सारे बच्चों का वीज़ा एक्सटेंड हो गया तो सारे के कॉन्टैक्ट नंबर लैके मेरे तो पूरा प्रॉपर इन्फॉर्मेशन लो किन्ने फंड दिखाने चाहिए है मैं भी तुम्हें जरूर क्लीयर करना चाहवा क्योंकि काफ़ी ज़्यादा फंडिंग के नाम से भी बच्चों नाल मैं कहांगा ठगी हो रही है। फंड की गलबात करेंगे तुम्हें दसाया कि 15 दिन का जो शुरू में वीज़ा मिलता फिर एक्सटेंड करवाना पैंता पर मैंने लगता काफ़ी सारे कंसल्टेंट वालों इस तरह की गल्लां नहीं दसिया जाती ना पिंक स्लिप बारे दसिया जाता ना कॉलेज रजिस्टर कराने बारे दसिया किसी भी तरह की जानकारी दी जाती। सो स्टूडेंट को उत्थे जाके जो एकदम पता लगता है कई बार स्टूडेंट कॉलर रजिस्टर नहीं कराते जाते ही घूमने लग जाते जिसमें जा काफ़ी स्टूडेंट ने भुगत्या तो वापस भी आए एक सही एक तरीका की है क्योंकि स्टूडेंट का जो वीज़ा लग जाता है कितना कितने स्टूडेंट को लगता है कि हूँ सब खत्म हो गया काम जो भी सी पर असली काम जो उ जाके शुरू होंगे। सो तुम की देख
ਦੇਖੋ ਜਦੋਂ ਵੀ ਕੋਈ ਵੀ ਕੰਟਰੀ ਦਾ ਬੱਚੇ ਦਾ ਵੀਜ਼ਾ ਲੱਗਦਾ ਤੇ ਸਮਝੋ ਉਹਦਾ ਸਟੱਡੀ ਟਾਈਮ ਪੀਰੀਅਡ ਸਟਾਰਟ ਹੋਇਆ ਨਾ ਕਿ ਖਤਮ ਹੋਇਆ ਸੋ ਇਹ ਚੀਜ਼ ਸਮਝੋ ਜਦੋਂ ਤੁਹਾਡਾ ਵੀਜ਼ਾ ਲੱਗਿਆ ਉਸ ਤੋਂ ਬਾਅਦ ਤੁਹਾਡੇ ਕੋਲ ਬਹੁਤ ਕੁਛ ਹੈ ਕਿਉਂਕਿ ਪ੍ਰੋਬਲਮ ਜਿਵੇਂ ਤੁਸੀਂ ਇੱਕ ਵਰਡਸ ਕਿਹਾ ਕਿ ਬੱਚੇ ਵਾਪਸ ਆਏ ਬੱਚੇ ਵਾਪਸ ਕਿਹੜੇ ਕੰਸਰਨ ਦੇ ਆਏ ਸਿਰਫ ਇੱਕ ਕੰਸਰਨ ਦੇ ਬੱਚੇ ਵਾਪਸ ਆਏ ਉਹ ਵੀ ਜਿਹੜਾ ਇਨਟੇਕ ਸੀ ਮੈਂ ਕਹਾਂਗਾ ਸਤੰਬਰ ਇਨਟੇਕ ਜਿਹੜਾ ਨਿਕਲ ਚੁੱਕਾ ਹੈ 2015 ਦਾ ਉਹ ਕਿਉਂ ਵਾਪਸ ਆਏ ਕਿਉਂਕਿ ਬੱਚਿਆਂ ਨੂੰ ਇਹ ਚੀਜ਼ ਦੱਸੀ ਨਹੀਂ ਗਈ ਪੈਕੇਜ ਦੇ ਨਾਮ ਤੇ ਬੱਚਿਆਂ ਕੋਲ 3.5 ਲੱਖ ਰੁਪਏ ਲਿਆ ਗਿਆ ਜਿਵੇਂ ਕਿ ਮੈਂ ਦੱਸਿਆ ਕਿ 4.5 ਲੱਖ ਦਾ ਪੈਕੇਜ ਹੈ ਬੱਚਿਆਂ ਨੂੰ 3.5 ਲੱਖ ਦਾ ਪੈਕੇਜ ਲਿਆ ਗਿਆ ਉਹਨਾਂ ਨੂੰ ਕਿਹਾ ਕਿ ਉੱਥੇ ਜਾ ਕੇ ਤੁਹਾਡਾ ਕੋਈ ਖਰਚਾ ਨਹੀਂ ਹੈ ਸੋ ਬੱਚੇ ਨਾਲ ਆਪਣਾ ਖਰਚਾ ਲੈ ਕੇ ਨਹੀਂ ਗਏ ਕਿਹੜਾ ਖਰਚਾ ਨਹੀਂ ਲੈ ਕੇ ਗਏ ਮਿਸਲੇਨੀਅਸ ਚਾਰਜਸ ਜਿਹੜੇ ਕਿ ਮੈਂ ਤੁਹਾਨੂੰ ਦੱਸਿਆ 700 ਯੂਰੋ ਤੁਹਾਨੂੰ ਨੀਅਰ ਅਬਾਊਟ 55,000 ਰੁਪਈਆ ਤੁਹਾਨੂੰ ਉੱਥੇ ਜਾ ਕੇ ਪੇ ਕਰਨਾ ਪੈਂਦਾ ਅਗਰ ਤੁਸੀਂ ਸਾਡੀ ਕੰਪਨੀ ਤੋਂ ਅਪਲਾਈ ਕਰਦੇ ਹੋ ਅਸੀਂ ਸਾਰੀ ਫੀਸ ਤੁਹਾਡੀ ਇੱਥੋਂ ਪੇ ਕਰ ਰਹੇ ਹਾਂ ਤੁਹਾਡੇ 700 ਮਿਸਲੇਨੀਅਸ ਚਾਰਜਸ ਵੀ ਪਲੇ ਤੁਹਾਨੂੰ ਉੱਥੇ ਕਾਲਜ ਨੂੰ ਪੇ ਕਰਕੇ ਤੁਹਾਨੂੰ ਭੇਜ ਰਹੇ ਹਾਂ ਤਾਂ ਕਿ ਤੁਸੀਂ ਉੱਥੇ ਜਾ ਕੇ ਕਾਲਜ ਨੂੰ ਇੱਕ ਸਿੰਗਲ 1 ਯੂਰੋ ਤੱਕ ਪੇ ਨਹੀਂ ਕਰਨਾ ਹੁਣ ਜਿਹੜਾ ਬੱਚਾ ਲੈ ਕੇ ਨਾਲ 1,000-1,200 ਯੂਰੋ ਲੈ ਕੇ ਗਿਆ ਉਹਨੂੰ ਪਤਾ ਚੱਲਿਆ ਕਿ 700 ਯੂਰੋ ਮੈਨੂੰ ਕਾਲਜ ਨੂੰ ਦੇਣਾ ਪੈ ਰਿਹਾ ਰਜਿਸਟ੍ਰੇਸ਼ਨ ਫੀਸ ਤੁਹਾਡੀ ਉੱਥੇ ਮੈਂ ਕਹਾਂਗਾ ਬੁੱਕਸ ਦੇ ਤੁਹਾਡੇ ਚਾਰਜਿਸ ਸਾਡੇ ਯੂਨੀਫਾਰਮ ਦੇ ਚਾਰਜਿਸ ਤੁਹਾਡੇ ਉੱਥੋਂ ਦੀ ਸਕਿਉਰਟੀ ਦੇ ਚਾਰਜਿਸ ਉਹ ਮਿਲਾ ਕੇ 700 ਯੂਰੋ ਹੈ ਹੁਣ ਜਦੋਂ ਬੱਚੇ ਨੂੰ ਪਤਾ ਲੱਗਿਆ ਮੈਨੂੰ 700 ਯੂਰੋ ਦੇਣਾ ਪਿਆ ਬੱਚਾ ਕਈ ਨਾਲ ਲੈ ਕੇ ਨਹੀਂ ਗਏ ਸਰ ਉਹ ਬੱਚੇ ਤੋਂ ਕੋਈ ਆਪਸ਼ਨ ਹੀ ਨਹੀਂ ਹੈ ਵਾਪਸ ਆਉਣ ਤੋਂ ਇਲਾਵਾ ਹੁਣ ਮੇਰਾ ਬੱਚਾ ਜਿੰਨਾ ਗਿਆ 186 ਕੋਈ ਇੱਕ ਸਿੰਗਲ ਬੱਚਾ ਵੀ ਸਾਡਾ ਵਾਪਸ ਨਹੀਂ ਆਇਆ ਉਹ ਜਿੰਨੇ ਬੱਚੇ ਗਏ ਸਾਰੇ ਬਹੁਤ ਜ਼ਿਆਦਾ ਖੁਸ਼ ਹੈ ਸਾਈਪ੍ਰਸ 'ਚ ਜਾ ਕੇ ਇਹੀ ਰੀਜ਼ਨ ਹੈ ਇਹੀ ਰੀਜ਼ਨ ਹੈ ਕਿ ਅਸੀਂ ਅਗਲਾ ਇਨਟੇਕ ਜਿਹੜਾ ਸੋਚ ਰਹੇ ਹਾਂ 400 ਬੱਚਿਆਂ ਦਾ ਸੋਚ ਰਹੇ ਹਾਂ ਇਹ ਕਿਸ ਤਰ੍ਹਾਂ ਪੋਸੀਬਲ ਹੈ ਕਿ 400 ਬੱਚਾ ਸਾਨੂੰ ਇਕੱਲੇ ਮੈਂ ਕਹਾਂਗਾ ਸਾਈ ਓਵਰਸੀਜ਼ ਥਰੂ ਇੰਨਾ ਬੱਚਾ ਅਪਲਾਈ ਕਰੇਗਾ ਕਿਉਂਕਿ 186 ਦੇ ਅਕੋਰਡਿੰਗ ਨੀਅਰ ਅਬਾਊਟ 186 ਸਟੂਡੈਂਟਸ ਸਾਨੂੰ ਉਹਨਾਂ ਕੋਲੋਂ ਹੀ ਮਿਲ ਜਾਣੇ ਆ ਸੋ ਪਲੱਸ ਜਿਹੜੇ ਕਿ ਐਡ ਦੇ ਥਰੂ ਮੇਰੇ ਕੋਲ ਜਿਹੜੇ ਸਟੂਡੈਂਟਸ ਆਉਣਗੇ ਜਿਹੜੇ ਹੋਰ ਮਤਲਬ ਦੇਖ ਰਹੇ ਨੇ ਹੋਰ ਜਿਹੜਾ ਮੇਰਾ ਮੀਡੀਆ ਦੇ ਥਰੂ ਮੇਰੀ ਐਡ ਹੋ ਰਹੀ ਹੈ ਉਹਨਾਂ ਦੇ ਥਰੂ ਮੇਰੇ ਤੋਂ ਅਪਰੋਚ ਕਰਨਗੇ ਸੋ ਦੈਟਸ ਵਾਈ ਕਿ ਇਹ ਪੋਸੀਬਿਲਿਟੀ ਕਿ ਅਸੀਂ 400 ਕੇਸ ਜਿਹੜਾ ਕਿ ਪੂਰੇ ਪੰਜਾਬ ਵਿੱਚ ਕਿਸੇ ਕੰਸਰਨ ਨੇ ਕਦੀ ਸੋਚਿਆ ਨਹੀਂ ਹੋਏਗਾ ਔਰ 186 ਜਿਹੜਾ ਅਸੀਂ ਵੀਜ਼ਾ ਅਪਲਾਈ ਕੀਤਾ ਉਹ ਵੀ ਸਕਸੈਸ ਰੇਟ ਇੰਨਾ ਜ਼ਿਆਦਾ ਹਾਈ ਕਿਉਂ ਰਿਹਾ ਔਰ ਇੰਨੀ ਐਪਲੀਕੇਸ਼ਨਸ ਕਿਉਂ ਸਾਡੀ ਕੰਪਨੀ ਕੋਲ ਲਾਂਚ ਹੋਈਆਂ ਕਿਸੇ ਵੀ ਕੰਪਨੀ ਕੋਲ 100 ਤੋਂ ਜ਼ਿਆਦਾ ਕੇਸ ਨਹੀਂ ਹੋਏਗਾ ਮੈਂ ਦਾਅਵੇ ਨਾਲ ਕਹਿ ਸਕਦਾ ਅਗਰ ਕੋਈ ਕੰਸਰਨ ਕਹਿੰਦਾ ਕਿ ਮੈਂ 100 ਕੇਸ ਲਗਾਇਆ ਮੈਨੂੰ ਚੈੱਕ ਕਰ ਦਿਓ ਮੇਰੇ ਕੋਲ 2 ਲੱਖ ਰੁਪਏ ਕੈਸ਼ ਲੈ ਜੇ ਔਰ ਮੇਰੇ ਤੇ ਅਗਰ ਸ਼ੱਕ ਕਰਦਾ ਮੇਰੇ ਕੋਲ ਆ ਕੇ ਚੈੱਕ ਕਰ ਲੇ ਅਗਰ 186 ਕੇਸ ਨਹੀਂ ਹੋਏਗਾ ਤਾਂ ਵੀ ਮੈਂ 2 ਲੱਖ ਰੁਪਏ ਨੂੰ ਕੈਸ਼ ਦੇਵਾਂਗਾ ਸੋ ਇੰਨੀ ਐਪਲੀਕੇਸ਼ਨ ਲੈਣ ਦਾ ਮੈਂ ਕਹਾਂਗਾ ਬੱਚੇ ਸਾਡੇ ਕੋਲ ਕਿਉਂ ਟਰਸਟ ਕਰਦੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਈ ਓਵਰਸੀਜ਼ ਕੰਪਨੀ ਕੋਈ ਪਹਿਲੇ ਪੈਸਾ ਨਹੀਂ ਲੈਂਦੀ ਤੇ ਉਹ ਜਿਹੜੀ ਫਾਈਲ ਲੈਗੀ ਉਹਦਾ ਵੀਜ਼ਾ ਲਗਵਾ ਕੇ ਦੇਗੀ ਹਾਂ ਸੋ ਕਿਤੇ ਨਾ ਕਿਤੇ ਇੱਕ ਕੰਮ ਦੇ ਵਿੱਚ ਐਕਸਪਰਟ ਹੋਣਾ ਜਾਂ ਮਾਹਿਰ ਹੋਣਾ ਜਿਹਦਾ ਫਾਇਦਾ ਬੱਚਿਆਂ ਨੂੰ ਲੈਣਾ ਚਾਹੀਦਾ ਇੱਕ ਵਾਰ ਜ਼ਰੂਰ ਆ ਕੇ ਤੁਸੀਂ ਦੇਖੋ ਸਾਈ ਓਵਰਸੀਜ਼ ਦੀ ਸਾਰੀ ਟੀਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਕਿਸੇ ਵੀ ਵੇਲੇ ਤੁਸੀਂ ਬਲਜਿੰਦਰ ਜੀ ਦੇ ਨਾਲ ਅਪਾਇੰਟਮੈਂਟ ਲੈ ਕੇ ਵੀ ਮਿਲ ਸਕਦੇ ਹੋ ਹਰ ਤਰ੍ਹਾਂ ਦਾ ਜਿਹੜਾ ਸਵਾਲ ਪੁੱਛਿਆ ਜਾ ਸਕਦਾ ਹਰ ਤਰ੍ਹਾਂ ਦੇ ਡਾਊਟ ਜਾਂ ਕਨਫਿਊਜ਼ਨ ਨੂੰ ਦੂਰ ਕੀਤਾ ਜਾ ਸਕਦਾ ਪਿੰਕ ਸਲਿਪ ਜਾਂ ਵਰਕ ਰਾਈਟਸ ਦੀ ਜਦੋਂ ਗੱਲ ਆਉਂਦੀ ਸਾਈਪ੍ਰਸ ਵਾਲੇ ਸਟੂਡੈਂਟ ਨੂੰ ਕਿਤੇ ਨਾ ਕਿਤੇ ਦੱਸਿਆ ਵੀ ਨਹੀਂ ਜਾਂਦਾ ਕਈ ਵਾਰ ਜਾਂ ਸਟੂਡੈਂਟ ਖੁਦ ਨਹੀਂ ਸਮਝਣਾ ਚਾਹੁੰਦਾ ਜਾਂ ਰਿਸਰਚ ਨਹੀਂ ਕਰਕੇ ਜਾਂਦਾ ਕਿਸ ਤਰ੍ਹਾਂ ਵਰਕ ਰਾਈਟਸ ਐਕਟੀਵੇਟ ਹੁੰਦੇ ਨੇ ਕੀ ਪਿੰਕ ਸਲਿਪ ਹੁੰਦੀ ਸਟੂਡੈਂਟ ਨੂੰ ਕਿਸ ਤਰ੍ਹਾਂ ਪਿੰਕ ਸਲਿਪ ਮਿਲਦੀ ਹੈ ਦੇਖੋ ਪਿੰਕ ਸਲਿਪ ਜਦੋਂ ਤੁਸੀਂ ਉੱਥੇ ਕਾਲਜ ਜਾ ਕੇ ਆਪਣੀ ਓਰੀਟੇਸ਼ਨ ਕਰਵਾ ਲੈਂਦੇ ਹੋ 3 ਤੋਂ 4 ਮਹੀਨੇ ਦੇ ਵਿੱਚ ਮੈਕਸਿਮਮ ਸਾਰੇ ਬੱਚਿਆਂ ਨੂੰ ਪਿੰਕ ਸਲਿਪ ਇਸ਼ੂ ਹੋ ਜਾਂਦੀ ਹੈ ਪਿੰਕ ਸਲਿਪ ਤੇ ਨੀਚੇ ਇੱਕ ਮੈਂਸ਼ਨ ਹੁੰਦੀ ਲਾਈਨ ਕਿ ਤੁਹਾਨੂੰ ਲੀਗਲੀ ਵਰਕ ਰਾਈਟਸ 20 ਆਵਰਸ ਅਲੋ ਹੋ ਗਏ ਹੈ ਸੋ ਜਦ ਤੱਕ ਬੱਚਿਆਂ ਨੂੰ 3 ਮਹੀਨੇ ਪਹਿਲੇ ਪਿੰਕ ਸਲਿਪ ਨਹੀਂ ਮਿਲਦੀ ਮੈਂ ਕਹਾਂਗਾ ਬੱਚੇ ਤਦ ਤੱਕ ਇਨਲੀਗਲ ਕੰਮ ਨਾ ਕਰਨ ਅਗਰ ਕੋਈ ਬੱਚਾ ਕਰਦਾ ਵੀ ਹੈ ਇਹ ਨਹੀਂ ਮੈਂ ਕਹਾਂਗਾ ਕਿ ਉਹ ਫੜਿਆ ਜਾਂਦਾ ਜਾਂ ਡਿਪੋਰਟ ਕਰ ਦਿੰਦੇ ਐਸੀ ਪ੍ਰੋਬਲਮ ਨਹੀਂ ਹੈ ਲੇਕਿਨ ਪਹਿਲੇ 3 ਮਹੀਨੇ ਤੁਸੀਂ ਕੋਸ਼ਿਸ਼ ਕਰੋ ਕਿ ਆਪਣੀ ਸਟੱਡੀ ਨੂੰ ਫੋਕਸ ਕਰੋ ਆਪਣੀ ਕਲਾਸਿਸ ਲਗਾਓ ਜਦੋਂ ਤੁਹਾਨੂੰ ਪਿੰਕ ਸਲਿਪ ਇਸ਼ੂ ਹੋ ਗਈ ਫਿਰ ਤੁਹਾਨੂੰ ਬੜੀ ਈਜ਼ਲੀ ਕੰਮ ਮਿਲ ਜਾਏਗਾ ਉਹ ਸਾਰੇ ਬੱਚੇ ਮੈਂ ਕਹਾਂਗਾ ਜਿੰਨਾ ਵੀ ਇਹ ਸੋਚ ਕੇ ਜਾਂਦੇ ਆ ਜਿਹੜੇ ਪਰਸਨ 30 ਸਾਲ ਦੇ 40 ਸਾਲ ਦੇ ਸੋਚ ਕੇ ਜਾਂਦੇ ਆ ਕਿ ਅਸੀਂ ਨਾਲ ਦੇ ਨਾਲ 50-60 ਹਜ਼ਾਰ ਰੁਪਏ ਕਮਾਉਣਾ ਵੀ ਹੈ ਉਹ ਵੀ ਬਹੁਤ ਈਜ਼ੀ ਹੈ ਸਾਡੇ ਬੱਚੇ ਗਏ ਹੋਏ ਜਿਹਨਾਂ ਨੂੰ 700 ਤੋਂ ਲੈ ਕੇ 1800 700 ਤੋਂ ਲੈ ਕੇ 800 ਤੱਕ ਜਿਹੜਾ ਨੂੰ ਮੈਂ ਕਹਾਂਗਾ ਉੱਥੇ ਜੋਬ ਮਿਲ ਗਈ ਹੈ ਯਾਨੀ ਕਿ ਇੰਡੀਅਨ ਰੁਪੀਸ ਦੇ ਅਕੋਰਡਿੰਗ 55-60 ਹਜ਼ਾਰ ਰੁਪਏ ਬੱਚਿਆਂ ਨੇ ਡੂਇੰਗ ਸਟੱਡੀ ਕਮਾਉਣਾ ਸ਼ੁਰੂ ਕਰਤਾ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਡੈਫੀਨਿਟਲੀ ਉਹ ਬੱਚੇ 1000-1200 ਯੂਰੋ ਜ਼ਰੂਰ ਮੈਂ ਕਹਾਂਗਾ ਅਰਨ ਕਰਨਗੇ ਜਿਵੇਂ ਕਿ ਮੈਂ ਕਈ ਐਪੀਸੋਡ ਵਿੱਚ ਆਪਣੇ ਮਨਦੀਪ ਸਟੂਡੈਂਟ ਨੂੰ ਮਿਲਾਇਆ ਸੀ ਹੋਰ ਸਟੂਡੈਂਟਸ ਨੂੰ ਮਿਲਾਇਆ ਸੀ ਜਿਹੜੇ ਕਿ ਮੇਰੇ ਪੁਰਾਣੇ ਸਟੂਡੈਂਟ ਗਏ ਹੋਏ ਆ ਜਿਨ੍ਹਾਂ ਨੇ ਦੱਸਿਆ ਕਿ ਅਸੀਂ 1000-1200 ਯੂਰੋ ਕਮਾ ਰਹੇ ਹਾਂ ਸੋ ਡੈਫੀਨਿਟਲੀ ਜਿਹੜਾ ਬੱਚੇ ਜਾ ਕੇ 1-2 ਸਾਲ ਜਿਹਨੂੰ ਪੁਰਾਣੇ ਉੱਥੇ ਮੈਂ ਕਹਾਂਗਾ ਕਿ ਆਪਣਾ ਸਟੱਡੀ ਕੰਪਲੀਟ ਕਰ ਲੇਗਾ ਉਹ ਇੰਨੀ ਇਨਕਮ ਜ਼ਰੂਰ ਆਪਣੀ ਉਹ ਥਿੰਕ ਕਰ ਸਕਦਾ ਕਿ ਮੈਂ ਨਾ ਅਰਨ ਕਰਨਾ ਸਟਾਰਟ ਕਰ ਦਾਂਗਾ ਹਾਂ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਸਟੂਡੈਂਟ ਦੇ ਲਈ ਕੀ ਸਕੋਪ ਰਹਿੰਦਾ ਜਾਂ ਕੀ ਆਪਸ਼ਨ ਰਹਿੰਦੀ ਹੈ ਚਾਹੇ ਉਹ ਪੀਆਰ ਦੀ ਹੈ ਜਾਂ ਵਰਕ ਰਾਈਟਸ ਨੇ ਬਹੁਤ ਜੈਨੂਇਨ ਕੁਐਸਚਨ ਹੈ ਕੁਲਦੀਪ ਜੀ ਤੁਹਾਡਾ ਕਿਉਂਕਿ ਮੈਕਸਿਮਮ ਬੱਚੇ ਜਿਹੜੇ ਆਉਂਦੇ ਆ ਉਹ ਸਾਡੇ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ ਕਿਉਂਕਿ ਹਰ ਕੋਈ ਸਟੂਡੈਂਟ ਜਿਹੜਾ ਪੰਜਾਬ ਦਾ ਖਾਸ ਕਰਕੇ ਸਾਡੀ ਮੈਂਟੈਲਿਟੀ ਕੀ ਹੈ ਅਸੀਂ ਜਾਣਾ ਜ਼ਰੂਰ ਸਟੱਡੀ ਵੀਜ਼ੇ ਦੇ ਚਾਹੁੰਦੇ ਹਾਂ ਲੇਕਿਨ ਅਸੀਂ ਸਟੱਡੀ ਕਰਨਾ
ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਲਾਸਟ ਐਪੀਸੋਡ ਵੀ ਦੱਸਿਆ ਕਿ ਤੁਸੀਂ ਉੱਥੇ TR ਲੈ ਕੇ ਤੁਸੀਂ 10-15 ਸਾਲ ਤੱਕ ਵੀ ਉੱਥੇ ਆਪਣਾ ਵੀਜ਼ਾ ਐਕਸਟੈਂਡ ਕਰਵਾ ਸਕਦੇ ਹੋ, PR ਵੀ ਲੈ ਸਕਦੇ ਹੋ, ਔਰ ਪਲੱਸ ਬਹੁਤ ਵਧੀਆ ਮੈਂ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਕਿ ਜਿਹੜੇ ਬੱਚੇ ਆਪਣੇ ਉੱਥੇ ਪੱਕੇ ਹੋ ਜਾਂਦੇ ਆ, ਤੁਸੀਂ ਕਿਸੇ ਹੋਰ ਕੰਟਰੀ ਜਾਣਾ ਹੈ ਜਿਵੇਂ ਸ਼ੈਂਗਨ ਕੰਟਰੀ ਜਾਣਾ, ਯੂਰਪੀਅਨ ਕੰਟਰੀ ਜਾਣਾ, ਉੱਥੋਂ UK ਜਾਣਾ ਬਹੁਤ ਜ਼ਿਆਦਾ ਈਜ਼ੀ ਹੈ। ਕਾਫੀ ਪੇਰੈਂਟਸ ਮੇਰੇ ਕੋਲ ਆਉਂਦੇ ਆ ਕਿ ਜੀ ਸਾਡਾ 2 ਸਾਲ ਦਾ ਗੈਪ ਹੈ, ਸਿਰਫ 2 ਸਾਲ ਦਾ ਗੈਪ, ਔਰ ਬੱਚੇ ਦੇ 6 ਬੈਂਡ ਹੈ। ਹੁਣ 2 ਸਾਲ ਗੈਪ ਵਾਲੇ ਨੂੰ ਨਾ ਹੀ ਆਸਟ੍ਰੇਲੀਆ ਵੀਜ਼ਾ ਦੇ ਰਿਹਾ, ਨਾ ਹੀ ਨਿਊਜ਼ੀਲੈਂਡ ਵੀਜ਼ਾ ਦੇ ਰਿਹਾ, ਨਾ ਹੀ ਕੈਨੇਡਾ 100% ਸਕਸੈਸ ਰੇਟ ਦੇ ਰਿਹਾ ਵੀਜ਼ੇ ਨੂੰ। ਸਰ ਉਹ ਬੱਚਿਆਂ ਨੂੰ ਮੈਂ ਕਹਾਂਗਾ ਕਿ ਇੱਥੇ ਪੈਸੇ ਵੇਸਟ ਕਰਨ ਦੇ ਬਜਾਏ ਤੁਸੀਂ ਸਾਈਪ੍ਰਸ ਜਾਓ, ਆਪਣੀ ਸਟੱਡੀ ਕੰਟੀਨਿਊ ਕਰੋ, ਉੱਥੋਂ ਤੁਸੀਂ ਡੈਫੀਨੇਟਲੀ, ਅਗਰ ਤੁਹਾਡਾ 2-3-4 ਸਾਲ ਦਾ ਗੈਪ ਹੈ, ਜਿਹੜੇ ਬੱਚੇ ਮਾਈਗ੍ਰੇਸ਼ਨ ਸੋਚ ਕੇ ਜਾ ਰਹੇ ਨੇ ਉਹਨਾਂ ਦਾ ਗੈਪ 2-3-4 ਸਾਲ ਦਾ ਗੈਪ ਹੈ, ਅਗਰ ਉਹ ਕੈਨੇਡਾ ਜਾਣਾ ਚਾਹੁੰਦੇ ਨੇ, ਨਿਊਜ਼ੀਲੈਂਡ ਜਾਣਾ ਚਾਹੁੰਦੇ ਨੇ, ਆਸਟ੍ਰੇਲੀਆ ਜਾਣਾ ਚਾਹੁੰਦੇ ਨੇ, ਸਾਈਪ੍ਰਸ ਅਪਲਾਈ ਕਰੋ, ਡੈਫੀਨੇਟਲੀ ਤੁਹਾਨੂੰ ਉੱਥੋਂ ਵੀਜ਼ਾ ਮਿਲੇਗਾ। ਜਿਹੜੇ ਬੱਚਿਆਂ ਦਾ 10-12-15 ਸਾਲ ਦਾ ਗੈਪ ਹੈ, ਇਹ ਕੁਲਦੀਪ ਜੀ ਗੱਲ ਬੜੀ ਸਮਝਣ ਵਾਲੀ ਹੈ, ਜਿਹੜੇ ਬੱਚਿਆਂ ਦਾ ਗੈਪ 5-7-10 ਸਾਲ ਦਾ, ਜਿਹੜਾ ਬੱਚਿਆਂ ਦਾ ਗੈਪ ਹੈ, ਉਹ ਬੱਚੇ ਉੱਥੋਂ ਮੈਂ ਕਹਾਂਗਾ ਪੁਰਤਗਾਲ, ਪੋਲੈਂਡ, ਇਟਲੀ, ਹੋਲੈਂਡ ਜਾਂ UK ਵਿਦਆਊਟ ਆਈਲਸ, ਵਿਦਆਊਟ ਆਈਲਸ ਦੱਸ ਰਿਹਾ, ਵਿਦਆਊਟ ਆਈਲਸ ਤੁਸੀਂ ਮਾਈਗ੍ਰੇਸ਼ਨ ਲੈ ਸਕਦੇ ਹੋ। ਜਿਹੜੇ ਸਟੂਡੈਂਟ ਕਿਸੇ ਹੋਰ ਕੰਟਰੀ ਦੇ ਵਿੱਚ ਮੂਵ ਕਰਨਾ ਚਾਹੁੰਦੇ ਨੇ ਡਿਊਰਿੰਗ ਸਟੱਡੀ ਜਾਂ ਆਫਟਰ ਸਟੱਡੀ, ਉਹਨਾਂ ਦੇ ਲਈ ਕੀ ਪ੍ਰੋਸੀਜਰ ਰਹਿੰਦਾ, ਕਿਸ ਤਰ੍ਹਾਂ ਮੂਵ ਕੀਤਾ ਜਾ ਸਕਦਾ? ਜਿਹੜੇ ਬੱਚੇ ਇਹ ਸੋਚ ਕੇ ਜਾ ਰਹੇ ਆ ਸਿਰਫ ਔਰ ਸਿਰਫ ਅਸੀਂ ਮਾਈਗ੍ਰੇਸ਼ਨ ਪੁਆਇੰਟ ਆਫ ਵਿਊ ਤੋਂ ਜਾ ਰਹੇ ਹਾਂ, ਉਹ ਬੱਚਾ ਆਪਣੀ ਅਟੈਂਡੈਂਸ ਨੂੰ ਜ਼ਰੂਰ ਮੈਂ ਕਹਾਂਗਾ ਸੀਰੀਅਸ ਹੋ ਕੇ ਆਪਣੀ 90% ਅਟੈਂਡੈਂਸ ਜ਼ਰੂਰ ਦਿਖਾਵੇ, ਆਪਣਾ ਕੋਰਸ ਜਿਹੜਾ ਹੈਗਾ ਉਹ ਗ੍ਰੇਡ ਵਿੱਚ ਪਾਸ ਕਰੇ, ਤਾਂ ਕਿ ਉਹਨੂੰ ਮਾਈਗ੍ਰੇਸ਼ਨ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜਿਹੜਾ ਬੱਚਾ ਇਹ ਸੋਚ ਕੇ ਜਾ ਰਿਹਾ ਕਿ ਮੈਂ 4 ਲੱਖ ਦਾ ਪੈਕੇ ਸੀ, ਮੈਂ ਤਾਂ ਪੈਸੇ ਆਪਣੇ ਰਿਐਲੇਟਿਵ ਤੋਂ ਕਿਸੇ ਤੋਂ ਫੜ ਕੇ ਲੈ ਕੇ ਗਿਆ, ਨਾਲ ਦੇ ਨਾਲ ਮੈਂ ਆਪਣੇ ਪੈਸੇ ਵੀ ਉਤਾਰਨੇ, ਆਪਣੇ ਪੇਰੈਂਟਸ ਨੂੰ ਮੈਂ ਕੁਝ ਰਿਫੰਡ ਵੀ ਕਰਨਾ, ਸੋ ਉਹ ਬੱਚੇ ਨੂੰ ਮੈਂ ਕਹਾਂਗਾ ਆਪਣੀ ਕਲਾਸਿਸ ਜ਼ਰੂਰ ਲਗਾਓ, ਕਲਾਸਿਸ ਬੰਕ ਨਾ ਕਰੋ, ਤੁਹਾਨੂੰ ਸਾਈਪ੍ਰਸ ਦੇ ਵਿੱਚ ਹੀ ਉੱਥੇ ਹੀ ਤੁਹਾਨੂੰ ਪੱਕੇ ਹੋਣ ਦੀ, ਉੱਥੇ ਤੁਹਾਨੂੰ PR ਲੈਣ ਦੀ ਬਹੁਤ ਜ਼ਿਆਦਾ ਆਪਸ਼ਨਸ ਹੈਗੀਆਂ, ਸੋ ਉੱਥੇ ਤੁਸੀਂ ਆਪਣਾ ਕਿਸੇ ਵੀ ਵਰਕ ਪਰਮਿਟ ਦੇ ਵਿੱਚ ਵੀ ਆਪਣਾ ਵੀਜ਼ਾ ਐਕਸਟੈਂਡ ਕਰਾ ਸਕਦੇ ਹੋ। ਕਿੱਦਾਂ ਕਰਾ ਸਕਦੇ ਹੋ ਜ਼ਰੂਰ ਸਮਝ ਲੈਣਾ, ਇਹ ਨਹੀਂ ਕਿ ਮੈਂ ਕਹਿਤਾ ਤੁਹਾਡਾ ਵਰਕ ਪਰਮਿਟ ਵਿੱਚ ਐਕਸਟੈਂਡ ਹੋ ਜਾਏਗਾ, ਤੁਹਾਨੂੰ ਕੋਈ ਉੱਥੇ ਇੰਪਲਾਇਰ ਅਗਰ ਐਪਲੀਕੇਸ਼ਨ ਅਥਾਰਟੀ ਦਿੰਦਾ ਕਿ ਮੈਨੂੰ ਇਹ ਪਰਸਨ ਚਾਹੀਦਾ ਕੰਮ ਵਾਸਤੇ, ਦੈਨ ਤੁਸੀਂ ਉੱਥੇ ਫਾਈਲ ਅੰਬੈਸੀ ਵਿੱਚ ਲਾਂਚ ਕਰਾਓਗੇ, ਲੇਕਿਨ ਇਹ ਪ੍ਰੋਸੈਸ ਜਿਹੜਾ ਸਾਰਾ ਹੈਗਾ 2-3-4 ਸਾਲ ਬਾਅਦ ਹੈ। ਪਹਿਲੇ ਤੁਸੀਂ ਮਿਨੀਮਮ ਆਪਣੀ ਸਟੱਡੀ ਜ਼ਰੂਰ ਕੰਪਲੀਟ ਕਰੋ, ਉਸ ਤੋਂ ਬਾਅਦ ਦੇਖੋ ਕਿ ਹੁਣ ਮੇਰੀ ਸਟੱਡੀ ਕੰਪਲੀਟ ਹੋ ਗਈ ਹੈ, ਹੁਣ ਫਰਦਰ ਮੈਂ ਕੀ ਚਾਹ ਰਿਹਾ। ਪਹਿਲੇ ਆਪਣੇ ਆਪ ਨੂੰ ਕੁਐਸਚਨ ਪੁੱਟ ਕਰੋ ਕਿ ਹੁਣ ਮੈਂ ਫਰਦਰ ਕਿਸੇ ਕੰਟਰੀ ਦੀ ਮਾਈਗ੍ਰੇਸ਼ਨ ਲੈਣਾ ਚਾਹ ਰਿਹਾ, ਮੈਂ ਦੁਬਾਰਾ ਕੰਟੀਨਿਊ ਸਟੱਡੀ ਕਰਨਾ ਚਾਹ ਰਿਹਾ, ਜਾਂ ਮੈਂ ਇਸ ਕੰਟਰੀ 'ਚ ਪੱਕਾ ਹੋਣਾ ਚਾਹੁੰਦਾ। ਸੋ ਬਹੁਤ ਵੇ ਹੈ, ਮੈਂ ਤੁਹਾਨੂੰ ਸਾਰੀ ਸਰਵਿਸ, ਉੱਥੇ ਵੀ ਜਿਹੜੇ ਸਾਡੇ ਪਰਸਨ ਆ, ਪੂਰੀ ਪ੍ਰੋਪਰ ਸਾਡੀ ਜਿਹੜੀ ਟੀਮ ਆ, ਉਹਨਾਂ ਦਾ ਤੁਹਾਨੂੰ ਕੰਟੈਕਟ ਨੰਬਰ ਦਿਆਂਗਾ। ਜਦੋਂ ਬੱਚਿਆਂ ਦਾ ਵੀਜ਼ਾ ਲੱਗ ਜਾਏਗਾ, ਕੋਈ ਵੀ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਜਿਹੜੇ ਉਹ ਮੈਂ ਤੁਹਾਨੂੰ ਕੰਟੈਕਟ ਨੰਬਰ ਦਿਆਂਗਾ, ਉਹਨਾਂ ਨੂੰ ਤੁਸੀਂ ਅਪਰੋਚ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ। ਕੋਰਸ ਤੇ ਕਾਲਜ, ਦੋ ਚੀਜ਼ਾਂ ਜਿਹੜੀਆਂ ਕਿ ਸਟੂਡੈਂਟ ਕਾਫੀ ਕਨਫਿਊਜ਼ ਰਹਿੰਦਾ, ਸਟੂਡੈਂਟ ਨੂੰ ਨਹੀਂ ਪਤਾ ਲੱਗ ਰਿਹਾ ਕਿਹੜੇ ਕੋਰਸ ਲਈ ਰੈਲੀਵੈਂਸੀ ਬਣਦੀ ਜਾਂ ਕਿਹੜਾ ਕੋਰਸ ਕਰੀਏ, ਕਿਉਂਕਿ ਜਦੋਂ ਸਟੂਡੈਂਟ ਦੇ ਸਵਾਲ ਆਉਂਦੇ ਨੇ ਤਾਂ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਮੇਰੇ ਕਿਸੇ ਦੋਸਤ ਨੇ ਜਾਂ ਮੇਰੇ ਕਿਸੇ ਜਾਣ ਪਹਿਚਾਣ ਦੇ ਨੇ ਇਸ ਕੋਰਸ ਲਈ ਗਿਆ ਸੀ, ਇਹਨੇ ਪੈਸੇ ਕਮਾ ਰਿਹਾ। ਸੋ ਤੁਸੀਂ ਕੀ ਦੇਖਦੇ ਹੋ, +2 ਵਾਲਾ ਜਿਹੜਾ ਸਟੂਡੈਂਟ ਕਿਹੜੇ ਕੋਰਸ ਦੇ ਲਈ ਜਾਣਾ ਚਾਹੀਦਾ ਜਾਂ ਕੀ ਆਪਸ਼ਨ ਰਹਿੰਦੀਆਂ ਨੇ ਕੋਰਸਿਸ ਦੀਆਂ? ਦੇਖੋ ਗੱਲ ਕਰਾਂਗਾ, ਕਿਉਂਕਿ ਇੱਥੇ ਇੱਕ ਬੱਚਿਆਂ ਦਾ ਬਹੁਤ ਪਲੱਸ ਪੁਆਇੰਟ ਹੈ ਕਿ ਅਗਰ ਬੱਚਾ ਆਰਟਸ ਸਟ੍ਰੀਮ ਵਿੱਚ ਪਾਸ ਆਊਟ ਹੈ ਤਾਂ ਆਸਟ੍ਰੇਲੀਆ ਦੇ ਵਿੱਚ ਅਪਲਾਈ ਨਹੀਂ ਕਰ ਸਕਦਾ, ਕਿਉਂਕਿ ਰੈਲੀਵੈਂਸੀ ਕੋਰਸ ਨਹੀਂ ਹੈ, ਵੀਜ਼ਾ ਨਹੀਂ ਮਿਲ ਰਿਹਾ। ਸੋ ਆਰਟਸ ਵਾਲੇ ਬੱਚਿਆਂ ਵਾਸਤੇ ਹੋਸਪਿਟੈਲਿਟੀ ਮੈਨੇਜਮੈਂਟ ਦਾ ਕੋਰਸ ਮੈਂ ਕਹਾਂਗਾ ਬਹੁਤ ਵਧੀਆ। ਜਿਹੜੇ ਬੱਚੇ ਮੈਂ ਕਹਾਂਗਾ ਬਿਜ਼ਨਸ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹ ਬੱਚੇ ਵੀ ਮੇਰੇ ਕੋਲ ਅਪਲਾਈ ਕਰ ਸਕਦੇ ਹੋ। ਪਲੱਸ ਜਿਹੜੇ ਨਰਸਿੰਗ ਦੇ ਨਾਲ ਰੈਲੀਵੈਂਟ ਕੋਰਸ ਅਪਲਾਈ ਕਰਨਾ ਚਾਹੁੰਦੇ ਨੇ, CDA ਕਾਲਜ ਮੇਰੇ ਕੋਲ ਹੈਗਾ ਜਿਨ੍ਹਾਂ ਕੋਲ ਕੋਰਸਿਸ ਨਾਲ ਰੈਲੀਵੈਂਟ ਕੋਰਸਿਸ ਹੈਗੇ ਆ। ਸੋ ਬਹੁਤ ਜ਼ਿਆਦਾ ਕੋਰਸਿਸ, ਬਹੁਤ ਜ਼ਿਆਦਾ ਕਾਲਜ, ਔਰ ਬਹੁਤ ਘੱਟ ਫੀਸ ਦੇ ਘੱਟ ਪੈਕੇਜ, ਕਿਉਂਕਿ 4 ਲੱਖ ਦਾ ਜਿਹੜਾ ਤੁਹਾਨੂੰ ਮੈਂ ਪੈਕੇਜ ਦੇ ਰਿਹਾ ਉਹਦੇ ਮੈਂ ਤੁਹਾਡੀ ਸਾਰਾ ਕੁਝ ਇੰਕਲੂਡ ਕਰ ਰਿਹਾ, ਮੈਂ ਵੀ ਉਹ ਚੀਜ਼ ਕਰ ਸਕਦਾ। ਦੇਖੋ ਮੇਰੇ ਕੋਲ ਵੀ ਸਸਤੇ ਕਾਲਜ ਹੈ, ਮੈਂ ਵੀ ਉਹ ਕਾਲਜ ਅਪਰੋਚ ਕਰਦਾ ਜਿਹੜਾ 3.5 ਲੱਖ ਰੁਪਏ ਫੀਸ ਹੈ, ਲੇਕਿਨ ਮਸਲੇਨੀਅਸ ਚਾਰਜਿਸ ਤੁਹਾਡੇ ਵਿੱਚ ਇੰਕਲੂਡ ਨਹੀਂ ਹੋਣਗੇ। ਸੋ ਆਹ ਚੀਜ਼ ਨੂੰ ਸਮਝਣਾ, ਜਿੱਥੋਂ ਵੀ ਅਪਲਾਈ ਕਰ ਰਹੇ ਹੋ ਰੈਲੀਵੈਂਸੀ ਹੋਣਾ ਤੁਹਾਡਾ ਬਹੁਤ ਮੈਂਡੇਟਰੀ ਹੈ ਅਗਰ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ। ਰੈਲੀਵੈਂਸੀ ਕਰਕੇ ਰਿਜੈਕਸ਼ਨ ਸਾਈਪ੍ਰਸ ਦੇ ਵਿੱਚ ਵੀ ਆਉਂਦੀਆਂ ਨੇ? ਦੇਖੋ ਇਹ ਮੈਂ ਕਲੀਅਰ ਕਰਾਂਗਾ, ਕੋਈ ਵੀ ਕੰਟਰੀ ਕਦੀ ਵੀ 100% ਵੀਜ਼ਾ ਨਹੀਂ ਦਿੰਦੀ। ਜੇ ਸਾਡੇ 186 'ਚ 186 ਵੀਜ਼ੇ ਲੱਗੇ ਹੈ, ਉਹਦੇ 'ਚ ਇਹ ਵੀ ਸਮਝੋ ਕੀ ਹੈ, ਉਹਦੇ ਸਾਡੇ ਸਟਾਫ ਦੀ ਮਿਹਨਤ ਹੈ, ਜਿਹੜੇ ਕਿ ਰਾਤ ਦੇ 10-10 ਵਜੇ ਤੱਕ ਬੈਠ ਕੇ ਜਿਨ੍ਹਾਂ ਨੇ ਫਾਈਲਸ ਰੈਡੀ ਕੀਤੀਆਂ ਪ੍ਰੋਪਰ ਬੱਚਿਆਂ ਦਾ ਸੇਮ ਫੀਲਡ ਦੇ ਵਿੱਚ, ਔਰ ਬੱਚਿਆਂ ਨੂੰ ਕਾਲਸ, ਈਵਨ ਜਿਹੜੇ ਪੇਰੈਂਟਸ ਪ੍ਰੋਗਰਾਮ ਦੇਖ ਰਹੇ ਜਿਨ੍ਹਾਂ ਦੇ ਬੱਚੇ ਮੇਰੇ ਕੋਲ ਸਾਈਪ੍ਰਸ ਜਾ ਚੁੱਕੇ ਆ, ਉਹ ਮੇਰੀ ਗੱਲ ਨੂੰ ਵਾਕਈ ਐਗਰੀ ਕਰਨਗੇ। ਰਾਤੀ 9-10 ਵਜੇ ਤੱਕ ਵੀ ਉਹਨਾਂ ਦੇ ਘਰ ਕਾਲਸ ਆਉਂਦੀਆਂ ਨੇ ਕਿ ਬੱਚੇ ਦੇ ਗੈਪ ਦੇ ਵਿੱਚ ਕੀ ਕੀਤਾ, ਉਹ ਜਸਟੀਫਿਕੇਸ਼ਨ ਕੀ ਤੁਹਾਡੇ ਕੋਲ ਹੈਗੀ ਹੈ। ਸੋ ਪ੍ਰੋਪਰ ਤਰੀਕੇ ਦੇ ਨਾਲ ਫਾਈਲ ਅੰਬੈਸੀ ਦੇ ਕੇ ਰੀਪ੍ਰੈਜ਼ੈਂਟ ਕੀਤੀ ਗਈ ਹੈ, ਤਾਂ ਹੀ ਸਾਰੇ ਬੱਚਿਆਂ ਦਾ ਵੀਜ਼ਾ ਮਿਲਿਆ। ਸੋ ਫਾਈਲ ਨੂੰ ਸਹੀ ਤਰੀਕੇ ਦੇ ਨਾਲ ਪ੍ਰੈਜ਼ੈਂਟ
ਕਾਲਜ, ਅਮੈਰੀਕਨ ਕਾਲਜ, ਕਾਸਾ ਕਾਲਜ, COTHM ਕਾਲਜ ਹੈਗਾ, ਗਲੋਬਲ ਕਾਲਜ ਹੈ। ਸੋ ਕਾਲਜ ਦੀ ਬਹੁਤ ਵਾਈਡ ਰੇਂਜ ਹੈ, ਕੋਰਸਿਸ ਦੀ ਬਹੁਤ ਜ਼ਿਆਦਾ ਵਾਈਡ ਰੇਂਜ ਹੈ। ਬੱਚਾ ਕਿੱਥੇ ਵੀ ਜਾਣਾ ਚਾਹੁੰਦਾ, ਲਾਰਾ ਨੱਕਾ ਜਾਣਾ ਚਾਹੁੰਦਾ, ਨਿਕੋਸ਼ੀਆ ਜਾਣਾ ਚਾਹੁੰਦਾ, ਲੋਮੋਜ਼ਿਨ ਜਾਣਾ ਚਾਹੁੰਦਾ, ਕਿਤੇ ਵੀ ਅਗਰ ਅਪਲਾਈ ਕਰਨਾ ਚਾਹੁੰਦਾ ਸਾਡੇ ਕੋਲ ਆਵੇ। ਹਰ ਸਿਟੀ ਦੇ ਵਿੱਚ ਸਾਡੇ ਕੋਲ ਕਾਲਜ ਹੈ, ਕਿਤੇ ਬੱਚੇ ਨੂੰ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਕਿ ਅਗਰ ਮੇਰਾ ਫਰੈਂਡ ਸਪੋਜ਼ ਨਿਕੋਸ਼ੀਆ ਗਿਆ, ਨਿਕੋਸ਼ੀਆ ਦੇ ਕੋਲ ਕਿਹੜੇ ਕਾਲਜ ਜਿਹੜੇ ਹੈਗੇ ਨੇ, 6-7 ਕਾਲਜ ਨੂੰ ਮੈਂ ਡਾਇਰੈਕਟ ਰੀਪ੍ਰਜੈਂਟ ਕਰ ਰਿਹਾ, CDA ਕਾਲਜ ਦੇ ਹਰ ਸਿਟੀ ਦੇ ਵਿੱਚ ਕੈਂਪਸ ਹੈ। ਦੈਟਸ ਵਾਈ ਕਿ ਮੈਂ ਬੱਚਿਆਂ ਨੂੰ ਮੈਕਸਿਮ ਜਿਹੜੇ ਪ੍ਰਮੋਟ ਕਰ ਰਿਹਾ, CDA ਕਾਲਜ ਕਰ ਰਿਹਾ, ਕਾਸਾ ਕਾਲਜ ਕਰ ਰਿਹਾ, COTHM ਕਾਲਜ ਕਰ ਰਿਹਾ। ਇਹ 3-4 ਕਾਲਜ ਦੇ ਵਿੱਚ ਜਦੋਂ ਵੀ ਬੱਚੇ ਨੇ ਆਫਿਸ ਵਿਜ਼ਿਟ ਕਰਨਾ, ਨੈਟ 'ਤੇ ਸਾਰੀ ਇਨਫੋਰਮੇਸ਼ਨ ਲਵੇ, ਸਾਰੀ ਕੁਲੈਕਟ ਕਰੇ ਕਿ ਕਿਹੜੇ ਕੋਰਸ ਦੇ ਵਿੱਚ ਕਿੰਨੀ ਫੀਸ ਹੈ, ਕਿੰਨੀ ਫੀਸ ਦਾ, ਕਿੰਨੇ ਦਾ ਪੈਕੇਜ ਤੁਹਾਡਾ ਬਣ ਰਿਹਾ, ਇਹ ਜ਼ਰੂਰ ਚੈੱਕ ਕਰੋ। ਹਰ ਇੱਕ ਕੋਰਸ ਦੀ ਵੱਖਰੀ ਵੱਖਰੀ ਫੀਸ ਹੈ, ਉਹਦੇ ਅਕੋਰਡਿੰਗ ਬੱਚਾ ਸਰਚ ਕਰੇਗਾ, ਬੱਚਾ ਕਦੀ ਠੱਗੀ ਦਾ ਸ਼ਿਕਾਰ ਨਹੀਂ ਹੋਏਗਾ। ਵਿਦਆਊਟ ਆਇਲਸ ਜਦੋਂ ਇੱਕ ਸਟੂਡੈਂਟ ਅਪਲਾਈ ਕਰ ਰਿਹਾ, ਉੱਥੇ ਜਾ ਕੇ ਜਿਹੜੀ ਪੜ੍ਹਾਈ ਇੰਗਲਿਸ਼ ਦੇ ਵਿੱਚ ਹੋਣੀ ਹੈ। ਸੋ ਜਦੋਂ ਸਟੂਡੈਂਟ ਅਪਲਾਈ ਕਰ ਰਿਹਾ ਕਾਲਜ ਵੱਲੋਂ ਜਾਂ ਅੰਬੈਸੀ ਵੱਲੋਂ, ਕਿਸੇ ਤਰ੍ਹਾਂ ਦਾ ਲੈਂਗੁਏਜ ਅਬਿਲਟੀ ਟੈਸਟ ਜਾਂ ਇੰਟਰਵਿਊ ਲਈ ਜਾਂਦੀ ਹੈ, ਐਸਾ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਇਹ ਨਹੀਂ ਹੈ ਕਿ ਤੁਸੀਂ ਵਿਦਆਊਟ ਆਇਲਸ ਅਪਲਾਈ ਕਰ ਰਹੇ ਹੋ, ਤੁਸੀਂ ਸੋਚ ਰਹੇ ਤੁਹਾਡੀ ਫਲੂਐਂਸੀ ਨਹੀਂ ਹੈ, ਤੁਸੀਂ ਇੰਗਲਿਸ਼ ਸਪੀਕ ਨਹੀਂ ਕਰ ਸਕਦੇ, ਬੋਲ ਨਹੀਂ ਸਕਦੇ, ਤਾਂ ਡੈਫੀਨੇਟਲੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਮੈਂ ਹਰ ਐਪੀਸੋਡ 'ਤੇ, ਹਰ ਪ੍ਰੋਗਰਾਮ ਦੇ ਬੱਚਿਆਂ ਨੂੰ ਕਹਿੰਦਾ ਕਿ ਜਦੋਂ ਵੀ ਤੁਸੀਂ ਆਪਣਾ ਅਪਲਾਈ ਕਰਨਾ, ਕਿਸੇ ਵੀ ਵਿਦਆਊਟ ਆਇਲਸ ਵਿੱਚ ਅਗਰ ਅਪਲਾਈ ਕਰ ਰਹੇ ਹੋ, ਤਾਂ ਨੀਅਰ ਅਬਾਊਟ 15-25-40 ਡੇਜ਼ ਦਾ ਪ੍ਰੋਸੈਸਿੰਗ ਟਾਈਮ ਹੈ। ਡੂਰੇਸ਼ਨ ਡਿਪੈਂਡ ਕਰਦਾ ਤੁਸੀਂ ਕਿਹੜੀ ਕੰਟਰੀ 'ਚ ਕਿਹੜੇ ਕੋਰਸ 'ਚ ਅਪਲਾਈ ਕਰ ਰਹੇ ਹੋ। ਸੋ ਸਾਈਪ੍ਰਸ ਦੀ ਗੱਲ ਕਰਾਂ, ਮਈ ਜੂਨ ਦਾ ਇਨਟੇਕ ਹੈ, ਇਹ ਨਾ ਸੋਚਣਾ ਕਿ ਮਾਰਚ ਮੰਥ ਚੱਲ ਰਿਹਾ, ਤੁਹਾਡੇ ਕੋਲ ਟਾਈਮ ਬਹੁਤ ਜ਼ਿਆਦਾ, ਬਿਲਕੁਲ ਨਹੀਂ, ਕਿਉਂਕਿ ਤੁਸੀਂ ਡਾਕੂਮੈਂਟ ਆਪਣੇ ਪੋਸਟਲ ਕਰਵਾਉਣੇ ਆ, ਮੈਡੀਕਲ ਕਰਵਾਉਣਾ, PCC ਕਰਵਾਉਣੀ ਹੈ। ਲਾਸਟ ਟਾਈਮ ਵੀ ਜਾ ਕੇ ਜਦੋਂ PCC ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ, ਦੈਟਸ ਵਾਈ ਮੈਂ ਪਿਛਲੇ ਐਪੀਸੋਡ ਵਿੱਚ ਦੱਸਿਆ ਸੀ, ਕਾਫੀ ਜ਼ਿਆਦਾ ਕੰਸਰਨ ਨੇ, ਫੇਕ PCC ਕਰਵਾਈਆਂ ਤਾਂ ਕਿ ਸਾਡੀਆਂ ਫਾਈਲ ਅੰਬੈਸੀ ਦੇ ਵਿੱਚ ਲਾਂਚ ਹੋ ਜਾਣ। ਸੋ ਕਿਸੇ ਬੱਚੇ ਦਾ ਉਹਨਾਂ ਦਾ ਵੀਜ਼ਾ ਨਹੀਂ ਆਇਆ, ਜੈਨੂਇਨ ਤਰੀਕੇ ਨਾਲ ਆਪਣੀ ਫਾਈਲ ਲਗਾਓ। ਇਹ ਨਾ ਸੋਚੋ ਕਿ ਬਹੁਤ ਜ਼ਿਆਦਾ ਟਾਈਮ ਪਿਆ, ਸਿਰਫ 2 ਮਹੀਨੇ ਦਾ ਟਾਈਮ ਰਹਿ ਗਿਆ, ਔਰ 2 ਮਹੀਨੇ ਨੀਅਰ ਅਬਾਊਟ 1 ਮੰਥ ਤੁਹਾਨੂੰ ਆਪਣੇ ਡਾਕੂਮੈਂਟਸ ਰੈਡੀ ਕਰਨ 'ਤੇ ਨਿਕਲ ਜਾਏਗਾ। ਫਿਰ ਉਸ ਤੋਂ ਬਾਅਦ ਤੁਹਾਡੀ ਫਾਈਲ ਸਾਰੀ ਰੈਡੀ ਕਰਕੇ ਅਸੀਂ ਤੁਹਾਡੀ ਜਿਹੜੀ ਕਿ ਬੈਂਕ ਸਟੇਟਮੈਂਟ, ਤੁਹਾਡੀ ਮੈਡੀਕਲ, ਤੁਹਾਡੀ PCC, ਤੁਹਾਡੇ ਡਾਕੂਮੈਂਟ ਸਾਰੇ ਪੋਸਟਲ ਕਰਨ ਵਾਸਤੇ ਦਿੱਲੀ ਪਟਿਆਲਾ ਹਾਊਸ ਉੱਥੇ ਫੋਰਵਰਡ ਹੋਣਗੇ। ਨੀਅਰ ਅਬਾਊਟ 4-5 ਡੇਜ਼ ਦਾ ਪ੍ਰੋਸੈਸ ਹੁੰਦਾ ਹੈ। ਡਾਕੂਮੈਂਟਸ ਜੇਕਰ ਦੇਖੇ ਜਾਣ, ਅਕੈਡਮਿਕ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਡਾਕੂਮੈਂਟਸ ਨੇ ਜਿਹੜੇ ਜ਼ਰੂਰਤ ਪੈਂਦੀ ਜ਼ਿਲ੍ਹਾ ਦੀ? ਦੇਖੋ, ਉਸ ਤੋਂ ਇਲਾਵਾ ਤੁਹਾਡੇ ਸਿਰਫ ਔਰ ਸਿਰਫ ਮੈਡੀਕਲ ਦੇ ਔਰ ਤੁਹਾਡੇ ਫੰਡਸ ਔਰ ਤੁਹਾਡੀ PCC, ਸਿਰਫ ਇਹ ਚੀਜ਼ ਦੀ ਰਿਕੁਆਇਰਮੈਂਟ ਹੈ। ਕੋਈ ਤੁਹਾਨੂੰ ਸੋਰਸ ਆਫ ਇਨਕਮ ਨਹੀਂ ਦਿਖਾਉਣਾ, ਜਿਹੜੀ ਕਿ ਤੁਸੀਂ 6-6.5 ਲੱਖ ਰੁਪਏ ਆਪਣਾ ਬੈਂਕ ਦੀ ਸਟੇਟਮੈਂਟ ਦਿਖਾਉਣੀ ਹੈ, ਨਾਲ ਤੁਹਾਨੂੰ ਬੈਲੈਂਸ ਸਰਟੀਫਿਕੇਟ ਦਿਖਾਉਣਾ। ਕੋਈ ਤੁਹਾਨੂੰ ਸੋਰਸ ਆਫ ਇਨਕਮ ਨਹੀਂ ਚਾਹੀਦਾ, ਕੋਈ ਐਸਟ ਨਹੀਂ ਚਾਹੀਦਾ। ਸੋਰਸ ਆਫ ਇਨਕਮ ਵੀ ਤੁਹਾਨੂੰ ਈਅਰਲੀ ਇਹ ਨਹੀਂ ਦਿਖਾਉਣਾ ਕਿ ਤੁਹਾਡੇ ਪੇਰੈਂਟਸ ਦੀ ਇਨਕਮ ਕਿੰਨੀ ਹੈ। ਐਸਟਸ ਮੀਨ ਤੁਹਾਨੂੰ ਇਹ ਨਹੀਂ ਦਿਖਾਉਣਾ ਕਿ 6-6.5 ਲੱਖ ਰੁਪਏ ਆਇਆ ਕਿੱਥੋਂ। ਸੋ ਬਹੁਤ ਈਜ਼ੀ ਵੇ ਦੇ ਨਾਲ ਤੁਸੀਂ ਆਪਣੀ ਫਾਈਲ ਰੈਡੀ ਕਰਕੇ, ਜਿਹੜਾ ਕਿ ਲਾਸਟ ਇਨਟੇਕ ਮਈ ਜੂਨ ਦਾ ਹੈਗਾ, ਉਹਦੇ 'ਚ ਤੁਸੀਂ ਆਪਣਾ ਵੀਜ਼ਾ ਅਪਰੂਵ ਕਰਵਾ ਸਕਦੇ ਹੋ। ਸੋ ਸਾਈਪ੍ਰਸ ਸੰਬੰਧੀ ਕੋਈ ਵੀ ਸਵਾਲ ਜਿਹੜਾ ਮੈਂ ਨਹੀਂ ਪੁੱਛ ਸਕਿਆ, ਜਾਂ ਕੋਈ ਖਾਸ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋ? ਦੇਖੋ, ਮੈਸੇਜ ਮੈਂ ਜ਼ਰੂਰ ਦੇਣਾ ਚਾਹਾਂਗਾ, ਮਾਰਕੀਟ ਵਿੱਚ ਬਹੁਤ ਜ਼ਿਆਦਾ ਕੰਸਰਟ ਹੈ, ਬਹੁਤ TV 'ਤੇ ਐਡ ਆ ਰਹੀ ਹੈ, ਬਹੁਤ ਨਿਊਜ਼ ਪੇਪਰ 'ਤੇ ਐਡ ਆ ਰਹੀ ਹੈ, ਇਲੈਕਟ੍ਰੋਨਿਕ ਮੀਡੀਆ 'ਤੇ ਬਹੁਤ ਐਡ ਹੈਗੀ ਹੈ, ਜਿਹੜੀ ਕਿ ਬੱਚਾ ਦੇਖ ਕੇ ਗੁੰਮਰਾਹ ਹੁੰਦਾ ਕਿ ਕਿਸੇ ਦਾ ਪੈਕੇਜ 3 ਲੱਖ ਦਾ, ਕਿਸੇ ਦਾ ਪੈਕੇਜ 3.5 ਲੱਖ, ਕੋਈ 3-80 ਔਰ ਕੋਈ 4 ਲੱਖ ਰੁਪਇਆ, ਮੈਂ ਕਿਉਂ ਇੰਨਾ ਪੈਸੇ ਖਰਚ ਕਰਾਂ, ਇਹਦੇ 'ਚ ਕੀ ਪ੍ਰੋਬਲਮ ਹੈ, ਬੱਚਾ ਕਨਫਿਊਜ਼ ਹੋ ਰਿਹਾ। ਸੋ ਮੈਂ ਬੱਚਿਆਂ ਨੂੰ ਬੜਾ ਈਜ਼ੀ ਵੇ ਨਾਲ ਦੱਸਾਂਗਾ ਕਿ ਜਿਹੜੇ ਵੀ, ਦੇਖੋ ਕਾਲਜ ਉਹੀ ਹੈ, ਕਾਲਜ ਜਿਹੜੇ 7-8-9 ਕਾਲਜ ਤੁਹਾਨੂੰ ਮੈਂ ਕਾਊਂਟ ਕਰਵਾ ਰਿਹਾ, ਪੂਰੇ ਪੰਜਾਬ ਵਿੱਚ ਹਰ ਕੰਸਲੈਂਟ ਤੋਂ ਕਿਸੇ ਕੋਲ 1 ਹੈ, ਕਿਸੇ ਕੋਲ 2 ਹੈ, ਸਾਡੇ ਕੋਲ 9 ਹੈ, ਲੇਕਿਨ ਕਾਲਜ ਉਹੀ ਹੈ। ਇਹ ਗੱਲ ਮੇਰੀ ਜ਼ਰੂਰ ਕੈਚ ਕਰਨਾ। ਹੁਣ ਅਗਰ ਕੋਈ ਕੰਸਲੈਂਟ ਤੁਹਾਨੂੰ 3 ਲੱਖ ਦਾ ਪੈਕੇਜ ਦੇ ਰਿਹਾ, ਕੋਈ 3.5 ਦਾ ਦੇ ਰਿਹਾ, ਕੋਈ 4 ਦਾ ਦੇ ਰਿਹਾ, ਉਹਨੂੰ ਸਮਝਣਾ ਜ਼ਰੂਰ, ਕਿਉਂਕਿ 3 ਲੱਖ ਦੇ ਵਿੱਚ ਸਿਰਫ ਤੁਹਾਡੀ ਫੀਸ ਹੈ, ਤੁਹਾਡੇ ਮਿਸਲੇਨੀਅਸ ਚਾਰਜਸ ਇੰਕਲੂਡ ਨਹੀਂ ਹੈ, ਤੁਹਾਡਾ ਮੈਡੀਕਲ ਦਾ ਖਰਚਾ ਇੰਕਲੂਡ ਨਹੀਂ ਹੈ, ਤੁਹਾਡੇ ਪੋਸਟ ਆਇਲ ਦਾ ਖਰਚਾ ਉਹ ਇੰਕਲੂਡ ਨਹੀਂ ਹੈ, ਠੀਕ ਹੈ। ਤੁਹਾਡੀ ਏਅਰ ਟਿਕਟ, ਮੋਸਟ ਇੰਪੋਰਟੈਂਟ ਥਿੰਗ, ਕਿ ਤੁਹਾਡੀ 40,000 ਦੀ ਏਅਰ ਟਿਕਟ ਇੰਕਲੂਡ ਨਹੀਂ ਹੈ। ਜੋ ਤੁਸੀਂ ਇਹ 4 ਚੀਜ਼ਾਂ ਨੂੰ ਕਾਊਂਟ ਕਰੋਗੇ, ਤੁਹਾਡਾ ਪੈਕੇਜ ਬਣ ਜਾਣਾ 4.25 ਤੋਂ ਲੈ ਕੇ 4.5 ਲੱਖ ਤੱਕ। ਸੋ ਇਸ ਕਰਕੇ ਅਸੀਂ ਜਿਹੜਾ ਪੈਕੇਜ ਬਣਾਇਆ, ਕਿਉਂਕਿ ਮੈਂ ਇੱਕੀ ਤਰ੍ਹਾਂ ਡੀਲ ਕਰ ਰਿਹਾ, ਕਿਉਂਕਿ ਮੈਨੂੰ ਇਸ ਚੀਜ਼ ਦਾ ਪਤਾ ਕਿ ਮੈਂ 400 ਬੱਚੇ ਅਗਰ ਭੇਜਾਂਗਾ, ਸਪੋਜ਼ ਕਿਸੇ ਕੋਲ ਮੈਂ 380 ਲੈ ਰਿਹਾ, ਕਿਸੇ ਕੋਲ 4 ਲੈ ਰਿਹਾ, ਕਿਸੇ ਕੋਲ 4-20 ਲਵਾਂਗਾ, ਤਾਂ ਬੱਚੇ ਨੈਚੁਰਲੀ ਜਦੋਂ ਉੱਥੇ ਜਾ ਕੇ ਇਕੱਠੇ ਹੋਣਗੇ ਕਲਾਸ ਦੇ ਵਿੱਚ, ਤਾਂ ਆਪਸ ਡਿਸਕਸ ਕਰਨਗੇ। ਜਿਹੜੇ ਬੱਚੇ ਤੋਂ 380 ਲਿਆ ਹੋਏਗਾ, ਜਿਹਦੇ ਕੋਲ 420 ਲਿਆ ਹੋਏਗਾ, ਨੈਚੁਰਲੀ ਬੱਚੇ ਕੱਲ੍ਹ ਨੂੰ ਉਹਨਾਂ ਦੇ ਪੇਰੈਂਟਸ ਮੇਰੇ ਆਫਿਸ ਵਿਜ਼ਿਟ ਕਰਨਗੇ। ਦੈਟਸ ਵਾਈ ਮੈਂ ਇੱਕ ਹੀ ਪੈਕੇਜ ਰੱਖਿਆ ਹੋਇਆ 4 ਲੱਖ ਦਾ, ਜਿਹਦੇ 'ਚ ਕਿ ਸਾਰੇ ਬੱਚਿਆਂ ਨੂੰ ਇਹੀ ਪੈਕੇਜ ਮਿਲੇਗਾ, ਔਰ ਇਹਦੇ 'ਚ ਕੋਈ ਵੀ, ਮੈਂ ਕਹਾਂਗਾ ਤੁਹਾਡੇ ਕੋਈ ਫਾਲਤੂ ਖਰਚਾ ਇਸ ਤੋਂ ਇਲਾਵਾ ਤੁਸੀਂ ਕਾਲਜ ਨੂੰ ਜਾ ਕੇ ਪੇ ਨਹੀਂ ਕਰਨਾ, 4 ਲੱਖ ਤੋਂ ਇਲਾਵਾ ਕੋਈ ਖਰਚਾ ਅਸੀਂ ਤੁਹਾਡੇ ਕੋਲ ਨਹੀਂ ਲੈਣਾ। ਜਿਵੇਂ ਕਿ ਬਹੁਤ ਜ਼ਿਆਦਾ ਕੰਸਰਨ, ਕੁਲਦੀਪ ਜੀ, ਇਹ ਵੀ ਮੈਂ ਇਨਫੋਰਮੇਸ਼ਨ ਜ਼ਰੂਰ ਦੇਣਾ ਚਾਹਾਂਗਾ ਕਿ ਬੱਚੇ ਕੋਲ ਫੰਡਿੰਗ ਦੇ ਨਾਮ 'ਤੇ ਹਰ ਮੰਥ ਦੇ ਅਕੋਰਡਿੰਗ 20-25 ਹਜ਼ਾਰ ਰੁਪਏ ਚਾਰਜ ਕੀਤਾ ਜਾਂਦਾ, ਜਿਹੜੇ ਤੁਹਾਨੂੰ 3 ਲੱਖ ਦੇ ਪੈਕੇ
ਕਰਾਂਗੇ ਸਮਾਂ ਜਿਹੜਾ ਇੱਕ ਅੱਧੇ ਘੰਟੇ ਦਾ ਸਮਾਂ ਹੁੰਦਾ ਸ਼ੋਅ ਦਾ ਸੋ ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਨਹੀਂ ਗੱਲ ਕੀਤੀ ਜਾ ਸਕਦੀ ਨਾ ਸਮਝਾਈ ਜਾ ਸਕਦੀ ਪਰ ਤੁਹਾਡੇ ਲਈ ਸਮੇਂ ਦੀ ਕੋਈ ਵੀ ਲਿਮਿਟੇਸ਼ਨ ਨਹੀਂ ਤੁਸੀਂ ਕਿਸੇ ਵੀ ਵੇਲੇ ਸਾਈਂ ਓਵਰਸੀਜ਼ ਦੇ ਨੰਬਰ ਜੋ ਸਕਰੋਲ ਕੀਤੇ ਜਾ ਰਹੇ ਨੇ ਉਹਨਾਂ 'ਤੇ ਕਾਲ ਕਰ ਸਕਦੇ ਹੋ ਪਰਸਨਲੀ ਵਿਜ਼ਿਟ ਕਰਕੇ ਵੀ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਲਈ ਜਾ ਸਕਦੀ ਆਸਟ੍ਰੇਲੀਆ ਜੇਕਰ ਦੇਖਿਆ ਜਾਏ ਤਾਂ ਪਿੱਛੇ ਕਾਫੀ ਰਿਜੈਕਸ਼ਨ ਆਈਆਂ ਜੋ ਕਿ ਆਸਟ੍ਰੇਲੀਆ ਵਾਲਾ ਸਟੂਡੈਂਟ ਕਾਫੀ ਨਿਰਾਸ਼ ਨਜ਼ਰ ਆਇਆ ਅੱਜ ਦਾ ਕੀ ਸਟੇਟਸ ਹੈ ਹੁਣ ਫਾਈਲ ਅਪਲਾਈ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ ਦੇਖੋ ਬੱਚੇ ਦਾ ਰਿਫਿਊਜ਼ ਹੋਇਆ ਯੂ ਸ਼ੁੱਡ ਨੈਵਰ ਲਾਈ ਟੂ ਯੂਅਰ ਡਾਕਟਰ ਐਂਡ ਐਡਵੋਕੇਟ ਜਦੋਂ ਬੱਚਾ ਕਿਤੇ ਨਾ ਕਿਤੇ ਹਿਡਨ ਰੱਖਦਾ ਕਿ ਮੇਰੀ ਰਿਫਿਊਜ਼ਲ ਹੈ ਏਜੰਟਸ ਨੂੰ ਨਹੀਂ ਦੱਸਦਾ ਤਾਂ ਅਸੀਂ ਫਾਈਲ ਦੇ ਵਿੱਚ ਜਦੋਂ ਮੈਨਸ਼ਨ ਕਰਦੇ ਹਾਂ ਬੱਚੇ ਦੀ ਕਿਸੇ ਵੀ ਕੰਟਰੀ ਤੋਂ ਰਿਫਿਊਜ਼ਲ ਨਹੀਂ ਉਦੋਂ ਪ੍ਰੋਬਲਮ ਆਉਂਦੀ ਹੈ ਸੋ ਬੱਚੇ ਨੇ ਜਦੋਂ ਵੀ ਫਾਈਲ ਲਗਵਾਉਣੀ ਕਲੀਅਰ ਕੱਟ ਹੀ ਦੱਸੇ ਕਿ ਮੈਂ ਕਿਸ ਕੰਟਰੀ ਤੋਂ ਅਪਲਾਈ ਕੀਤਾ ਸੀ ਕਿਸ ਕੰਟਰੀ ਤੋਂ ਮੇਰਾ ਰਿਫਿਊਜ਼ ਹੈ ਔਰ ਪਰਸੈਂਟੇਜ ਦੀ ਗੱਲ ਕਰਾਂ ਆਸਟ੍ਰੇਲੀਆ ਜਿਹੜੇ ਵੀ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ ਮੇਰੀ ਗੱਲ ਬਹੁਤ ਧਿਆਨ ਨਾਲ ਕੈਚ ਕਰਨ 65% ਜਾਂ 60% ਵਾਲਾ ਬੱਚਾ ਹੀ ਅਪਲਾਈ ਕਰ ਸਕਦਾ ਆਸਟ੍ਰੇਲੀਆ ਵਾਸਤੇ ਔਰ ਪਲੱਸ ਤੁਹਾਡੇ 5.5 and 6 ਬੈਂਡ ਹੈ ਦੈਨ ਹੀ ਤੁਸੀਂ ਅਪਲਾਈ ਕਰ ਸਕਦੇ ਹੋ ਜਿਹੜੇ ਬੱਚੇ ਦੇ 5.5 ਬੈਂਡ ਹੈ ਮੈਂ ਕਹਾਂਗਾ ਉਹ ਨਿਊਜ਼ੀਲੈਂਡ ਅਪਲਾਈ ਕਰੇ 6 ਬੈਂਡ ਵਾਲਾ ਬੱਚਾ ਅਗਰ ਆਸਟ੍ਰੇਲੀਆ ਅਪਲਾਈ ਕਰਦਾ 2015-14 ਪਾਸ ਆਊਟ ਬੱਚਾ ਔਰ ਪਰਸੈਂਟੇਜ ਬੱਚੇ ਦੀ 65% ਹੈ ਤਾਂ ਡੈਫੀਨੇਟਲੀ ਬੱਚੇ ਨੂੰ ਵੀਜ਼ਾ ਮਿਲੇਗਾ ਜਿਹੜਾ ਬੱਚਾ ਕੈਨੇਡਾ ਅਪਲਾਈ ਕਰਨਾ ਚਾਹੁੰਦਾ ਹੈ 14-15 ਪਾਸ ਆਊਟ ਬੱਚਾ 6 ਬੈਂਡ ਨੋ ਲੈਸ ਦੈਨ 5.5 ਬੈਂਡ ਹੈ ਉਹ ਬੱਚਾ ਕੈਨੇਡਾ ਅਪਲਾਈ ਕਰੇ ਜਿਹੜਾ ਬੱਚਾ ਨਿਊਜ਼ੀਲੈਂਡ ਅਪਲਾਈ ਕਰਨਾ ਚਾਹੁੰਦਾ 2015 ਪਾਸ ਆਊਟ 5.5 ਬੈਂਡ ਨੋ ਲੈਸ ਦੈਨ 5 ਬੈਂਡ ਵਾਲਾ ਬੱਚਾ ਅਗਰ ਅਪਲਾਈ ਕਰਦਾ ਹੈ ਜਿਹਦੇ ਕੋਲ ਫੰਡ ਜੈਨੂਇਨ ਹੈ ਪ੍ਰੋਪਰ ਸੋਰਸ ਆਫ ਇਨਕਮ ਹੈ ਉਹ ਬੱਚਾ ਨਿਊਜ਼ੀਲੈਂਡ ਅਪਲਾਈ ਕਰੇ ਪਰਸੈਂਟੇਜ ਦੀ ਤੁਸੀਂ ਗੱਲ ਕੀਤੀ ਕਿ ਜਿਹੜਾ 60-65% ਜਿਹੜਾ ਸਟੂਡੈਂਟ ਦੇ ਮਾਰਕਸ ਹੋਣੇ ਚਾਹੀਦੇ ਨੇ ਆਸਟ੍ਰੇਲੀਆ ਅਪਲਾਈ ਕਰਨ ਦੇ ਲਈ ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਹੁਣ ਰਿਜੈਕਸ਼ਨ ਆਈਆਂ 65% ਵਾਲੇ ਸਟੂਡੈਂਟ ਦੇ ਵੀ ਵੀਜ਼ੇ ਜਿਹੜੇ ਰਿਜੈਕਟ ਕੀਤੇ ਗਏ ਜਾਂ ਫਾਈਲਸ ਜਿਹੜੀਆਂ ਸੀ ਉਹਨਾਂ ਦੀਆਂ ਜਦੋਂ ਲਗਾਈਆਂ ਸੀ 5.5 ਬੈਂਡ ਦੇ ਨਾਲ 65% ਨੰਬਰ ਸੀ ਫਿਰ ਵੀ ਕਿਤੇ ਨਾ ਕਿਤੇ ਰਿਜੈਕਸ਼ਨ ਆਈ ਤੁਸੀਂ ਕੀ ਦੇਖਦੇ ਹੋ ਉਸ ਦੇ ਪਿੱਛੇ ਦੇਖੋ ਕੁਲਦੀਪ ਇਹ ਚੀਜ਼ ਜ਼ਰੂਰ ਚੈੱਕ ਕਰਨਾ ਜਿਹੜੇ ਵੀ ਬੱਚਿਆਂ ਦੇ ਰਿਫਿਊਜ਼ ਹੋਏ ਆ ਜਿਹਨਾਂ ਦੇ ਚਾਹੇ ਬੈਂਡ 6 ਸੀ ਲੇਕਿਨ ਉਹਨਾਂ ਦੇ ਪਰਸੈਂਟੇਜ 60% ਸੀ ਉਹ ਬੱਚੇ ਸਾਰੇ ਦੇ ਸਾਰੇ 5.7-2 ਦੇ ਵਿੱਚ ਅਪਲਾਈ ਕੀਤਾ ਔਰ ਮੈਂ ਹਰ ਐਪੀਸੋਡ 'ਚ ਕਹਿ ਰਿਹਾ 5.7-2 ਦੇ ਵਿੱਚ ਅਪਲਾਈ ਨਾ ਕਰੋ 5.7-2 ਦੇ ਵੀ ਤੁਹਾਨੂੰ 5 ਦੇ ਪਿੱਛੇ ਇੱਕ ਬੱਚੇ ਦਾ ਵੀਜ਼ਾ ਮਿਲੇਗਾ ਔਰ ਅਗਰ ਗੱਲ ਕਰਾਂ ਮੈਂ 5.7-3 ਦੇ ਵੀ ਤਾਂ 10 ਦੇ ਵਿੱਚੋਂ ਤੁਹਾਨੂੰ 9 ਵੀਜ਼ਾ ਅਪਰੂਵ ਮਿਲਣਗੇ ਸੋ ਬੱਚਾ ਘਰ ਬੈਠੇ ਅਸੈਸ ਕਰ ਸਕਦਾ ਹੈ ਕਿ ਕਿਹਦਾ ਸਕਸੈਸ ਰੇਟ ਜ਼ਿਆਦਾ ਅੱਛਾ ਔਰ ਕਿਹਦੇ ਵਿੱਚ ਮੈਨੂੰ ਅਪਲਾਈ ਕਰਨਾ ਚਾਹੀਦਾ ਕਿਹੜੀ ਸਬ ਕਲਾਸ 'ਚ ਮੈਨੂੰ ਅਪਲਾਈ ਕਰਨਾ ਚਾਹੀਦਾ ਔਰ ਪਲੱਸ ਜਿਹੜੇ ਕੋਈ ਏਜੰਟ ਕੋਈ ਕੰਸਲਟੈਂਟ ਇਹ ਪ੍ਰੋਗਰਾਮ ਦੇਖ ਰਿਹਾ ਤਾਂ ਕੰਸਲਟੈਂਟ ਵੀ ਮੈਨੂੰ ਅਪਰੋਚ ਕਰ ਸਕਦਾ ਸਾਨੂੰ ਆ ਕੇ ਮਿਲ ਸਕਦਾ ਅਸੀਂ ਡੀਲ ਕਰ ਰਹੇ ਹਾਂ ਸਾਰੇ ਕੰਸਲਟੈਂਟਸ ਨੂੰ ਚਾਹੇ ਤੁਸੀਂ ਮੇਰੇ ਕੋਲ ਸਿੰਗਾਪੁਰ ਦਾ ਪੈਕੇਜ ਲੈਣਾ ਚਾਹੇ ਆਸਟ੍ਰੇਲੀਆ ਦਾ ਚਾਹੇ ਸਾਈਪ੍ਰਸ ਦਾ ਕਿਸੇ ਵੀ ਕੰਟਰੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਕੰਸਲਟੈਂਟ ਮੈਂ ਕਹਾਂਗਾ ਜਿਹੜੇ ਵੀ ਪ੍ਰੋਗਰਾਮ ਦੇਖ ਰਿਹਾ ਏਜੰਟਸ ਦੇਖ ਰਿਹਾ ਮੇਰੇ ਨਾਲ ਡੀਲ ਕਰਨਾ ਚਾਹੁੰਦੇ ਇੱਕ ਵਾਰੀ ਮੈਨੂੰ ਖੁਦ ਆ ਕੇ ਮਿਲਣ ਉਹਨਾਂ ਵਾਸਤੇ ਅਸੀਂ ਬਹੁਤ ਵਧੀਆ ਪੈਕੇਜ ਲੈ ਕੇ ਆਏ ਹਾਂ ਇੱਕ ਚੀਜ਼ ਹੋਰ ਆਸਟ੍ਰੇਲੀਆ ਨੂੰ ਲੈ ਕੇ ਜਿਹੜਾ ਸਵਾਲ ਪੁੱਛਿਆ ਜਾ ਰਿਹਾ ਸਟੂਡੈਂਟ ਵੱਲੋਂ ਕਿ ਰੂਲ ਚੇਂਜ ਹੋਏ ਨੇ ਜਾਂ ਰੂਲ ਚੇਂਜ ਹੋਣਗੇ ਤੁਸੀਂ ਕੀ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਰਵੱਈਆ ਰਹੇਗਾ ਇੰਟਰਨੈਸ਼ਨਲ ਸਟੂਡੈਂਟ ਨੂੰ ਲੈ ਕੇ ਆਸਟ੍ਰੇਲੀਆ ਦਾ ਜਾਂ ਖਾਸ ਕਰਕੇ ਇੰਡੀਆ ਦੀ ਜੇ ਗੱਲ ਕੀਤੀ ਜਾਏ ਨੌਰਥ ਰੀਜ਼ਨ ਦੀ ਦੇਖੋ ਨੌਰਥ ਰੀਜ਼ਨ ਦੀ ਮੈਂ ਹਮੇਸ਼ਾ ਗੱਲ ਕਰਾਂਗਾ ਕਿ ਨੌਰਥ ਰੀਜ਼ਨ ਹਮੇਸ਼ਾ ਹੀ ਉਹਨਾਂ ਦੀ ਸ਼ੱਕ ਦੀ ਨਜ਼ਰ ਨਾਲ ਰਹਿੰਦਾ ਹੈ ਕਿ ਕਿਉਂਕਿ ਮੈਨੂੰ ਓਪਰੇਟ ਕਰਨ ਦੇ ਵੀ ਸਾਡੇ ਕੰਸਰਨ ਮੈਂ ਕਹਾਂਗਾ ਬਹੁਤ ਸ਼ਾਰਪ ਸ਼ੂਟਰ ਹੈ ਇਸ ਚੀਜ਼ ਨੂੰ ਲੈ ਕੇ ਜਦੋਂ ਕੋਈ ਫੇਕ ਡਾਕੂਮੈਂਟ ਲਗਾਇਆ ਜਾਂਦਾ ਜਿਵੇਂ ਕਿ SVP ਸਟਾਰਟ ਹੋਇਆ ਸੀ ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸ ਉਦੋਂ ਮੈਨੂੰ ਯਾਦ ਹੈ 2014 ਦੇ ਵਿੱਚ ਬਹੁਤ ਵੀਜ਼ਾ ਆਏ ਸੀ ਬਿਲਕੁਲ ਫਲੂਐਂਸ ਵਿੱਚ ਵੀਜ਼ਾ ਆ ਰਿਹਾ ਸੀ ਚਾਹੇ ਕਿਸੇ ਬੱਚੇ ਦਾ 5 ਸਾਲ ਦਾ ਗੈਪ ਹੈ 6 ਸਾਲ ਦਾ ਗੈਪ ਹੈ ਉਦੋਂ ICMS ਕਾਲਜ ਸੀ ਮੈਨੂੰ ਅੱਛੀ ਤਰ੍ਹਾਂ ਯਾਦ ਹੈ ਜਿਹੜਾ ਕਿ ਮੈਂ ਪ੍ਰਮੋਟ ਕਰ ਰਿਹਾ ਸੀ ਡਾਇਰੈਕਟ ਰਿਪ੍ਰੈਜੈਂਟ ਕਰ ਰਿਹਾ ਸੀ ਉਸ ਕਾਲਜ ਨੂੰ ਉਸ ਕਾਲਜ ਦਾ ਪਰਸਨ ਦਾ ਕਹਿਣਾ ਇਹ ਸੀ ਪ੍ਰਿੰਸੀਪਲ ਦਾ ਕਿ ਬੱਚੇ ਦਾ ਗੈਪ ਚਾਹੇ 5 ਸਾਲ ਦਾ 6 ਸਾਲ ਦਾ ਗੈਪ ਹੈ ਸਟੱਡੀ ਦੀ ਕੋਈ ਏਜ ਨਹੀਂ ਹੈ ਤਾਂ ਡੈਫੀਨੇਟਲੀ ਅਸੀਂ ਬਹੁਤ ਜ਼ਿਆਦਾ ਵੀਜ਼ਾ ਅਪਰੂਵ ਕਰਵਾ ਕੇ ਦਿੱਤੇ ਲੇਕਿਨ ਕਈ ਕੰਸਲੈਂਟ ਨੇ ਕੀ ਕੀਤਾ ਕਿ SOP ਦੀ ਬਜਾਏ ਉਹਨਾਂ ਨੇ ਫੇਕ ਡਿਪਲੋਮੇ ਲਗਾਉਣੇ ਸ਼ੁਰੂ ਕਰਤੇ ਸੋ ਸਾਈਂ ਓਵਰਸੀਜ਼ ਦੇ ਉਦੋਂ ਸਾਰੇ ਵੀਜ਼ੇ ਆਏ ਬਾਕੀ ਕੰਸਲੈਂਟ ਦੇ ਫੇਕ ਡਿਪਲੋਮੇ ਕਰਕੇ ਰਿਫਿਊਜ਼ ਹੋਏ ਸੋ ਕਿਤੇ ਨਾ ਕਿਤੇ ਅੰਬੈਸੀ ਨੂੰ ਉਦੋਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਟਾਰਗੇਟ ਕੀਤਾ ਕਿ ਹਾਂ ਕਿ ਇਹ ਫੇਕ ਡਾਕੂਮੈਂਟ ਲੱਗ ਰਿਹਾ ਪੰਜਾਬ ਸਾਈਡ ਤੋਂ ਔਰ ਪ੍ਰੋਪਰ ਜਿਹੜੇ ਯੂਨੀਵਰਸਿਟੀਜ਼ ਔਰ ਕਾਲਜ ਨੇ ਉਹਨਾਂ ਨੇ ਰਿਸਪੋਂਸੀਬਿਲਟੀ ਦਿੱਤੀ ਹੋਈ ਸੀ SVP ਦੀ ਉਹ ਪ੍ਰੋਪਰਲੀ ਫੁਲਫਿਲ ਨਹੀਂ ਕਰ ਰਹੇ ਸੋ ਦੈਟਸ ਵਾਈ ਸਟ੍ਰਿਕਨੈਸ ਹੁੰਦੀ ਗਈ ਅੱਜ ਇਹ ਇਲਮ ਆ ਚੁੱਕਾ ਹੈ ਕਿ 2016 ਪਾਸ ਆਊਟ 15 ਪਾਸ ਆਊਟ ਬੱਚਾ ਹੀ ਅਪਲਾਈ ਕਰ ਸਕਦਾ ਔਰ 6 ਬੈਂਡ ਨੋ ਲੈਸ ਦੈਨ 5.5 ਬੈਂਡ 65% ਵਾਲਾ ਬੱਚਾ ਅਪਲਾਈ ਕਰੇਗਾ ਤਾਂ ਵੀਜ਼ਾ ਮੈਂ ਕਹਾਂਗਾ ਬਹੁਤ ਜ਼ਿਆਦਾ ਛੋਟੀ ਹੈ ਅਗਰ ਤੁਸੀਂ 5.7-3 ਸਬ ਕਲਾਸਿਸ ਲਗਾ ਰਹੇ ਹੋ 5.7-2 ਦੇ ਵਿੱਚ ਲਗਾ ਰਹੇ ਹੋ ਜਿਹੜੇ ਪੇਰੈਂਟਸ ਮੈਂ ਕਹਾਂਗਾ ਅਫੋਰਡ ਨਹੀਂ ਕਰ ਸਕਦੇ ਇੰਨੀ ਜ਼ਿਆਦਾ ਫੀਸ ਕਿ ਮੈਂ ਗੱਲ ਕਰਾਂ ਅਗਰ SVP ਦੀ ਤੁਸੀਂ 3 ਸਾਲ ਸਟੱਡੀ ਕਰਨੀ ਹੈ 2 ਸਾਲ ਸਟੱਡੀ ਕਰਨੀ ਤੁਹਾਡਾ ਖਰਚਾ ਨੀਅਰ ਅਬਾਊਟ 30-35 ਲੱਖ ਦਾ ਤੁਹਾਡਾ ਫੀਸਿਸ ਦਾ ਖਰਚਾ ਹੈ 5.7-2 ਦੇ ਵਿੱਚ ਅਪਲਾਈ ਕਰੋਗੇ ਖਰਚਾ ਜ਼ਰੂਰ ਤੁਹਾਡਾ ਘੱਟ ਹੈ ਲੇਕਿਨ ਵੀਜ਼ਾ ਲੱਗਣ ਦੇ ਚਾਂਸਿਸ ਵੀ ਮੈਂ ਕਹਾਂਗਾ ਉਨੇ ਜ਼ਿਆਦਾ ਘੱਟ ਹੈ ਕੋਸ਼ਿਸ਼ ਕਰੋ
ਪੈਕੇਜ ਦੇ ਨਾਲ ਕੰਪਰੋਮਾਈਜ਼ ਨਾ ਕਰੋ। ਅਗਰ ਘੱਟ ਖਰਚੇ ਜਾਣਾ ਚਾਹੁੰਦੇ ਹੋ ਹੋਰ ਕੰਟਰੀ ਨੂੰ ਫੋਕਸ ਕਰੋ, ਬਜਾਏ ਇਹਦੇ ਕਿ ਆਪਣੀ ਰਿਫਿਊਜ਼ਲ ਲਗਵਾ ਕੇ ਅੰਬੈਸੀ ਫੀਸ ਦੀ ਗੱਲ ਕਰਾਂ, ਨੀਅਰ ਅਬਾਊਟ 30,000 ਰੁਪਇਆ, ਈ ਵੀਜ਼ਾ ਮੈਂ ਗੱਲ ਕਰਾਂ 35,000 ਰੁਪਇਆ ਉਹਦਾ ਲੋਸ ਕਰੋਗੇ। ਪਲੱਸ ਅਗਰ ਫੰਡਿੰਗ ਕਿਤੇ ਫਾਈਨੈਂਸਰ ਦੀ ਹੈਲਪ ਲੈ ਰਹੇ ਹੋ, ਕਿਸੇ ਵੀ ਕਿਸੇ ਏਜੰਟ ਦੀ ਹੈਲਪ ਲੈ ਰਹੇ ਹੋ, ਕਿਸੇ ਫਾਈਨੈਂਸਰ ਦੀ ਹੈਲਪ ਲੈ ਰਹੇ ਹੋ, ਤਾਂ 1.5 ਤੋਂ 2 ਲੱਖ ਰੁਪਇਆ ਫੰਡ ਦਾ ਲੋਸ, ਨਾਲੇ ਅੰਬੈਸੀ ਫੀਸ, ਈ ਵੀਜ਼ਾ ਫੀਸ, ਕੱਲ੍ਹ ਨੂੰ ਕਾਲਜ ਦੀ ਫੀਸ ਦੀ ਡਿਡਕਸ਼ਨ ਹੋ ਕੇ ਆਏਗੀ, ਤਾਂ ਨੀਅਰ ਅਬਾਊਟ 3 ਤੋਂ 3.5 ਲੱਖ ਰੁਪਇਆ ਲੋਸ ਰਹੇਗਾ। ਇਸ ਦੇ ਬਜਾਏ ਅਗਰ 573 ਵਿੱਚ ਨਹੀਂ ਲਗਾ ਸਕਦੇ ਕੋਈ ਹੋਰ ਕੰਟਰੀ ਚ ਅਪਲਾਈ। ਫੀਸ ਨੂੰ ਲੈ ਕੇ ਕਾਫੀ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆਉਂਦੀਆਂ ਨੇ, ਕਿਸੇ ਵੱਲੋਂ ਦੱਸਿਆ ਜਾਂਦਾ ਕਿ ਫੀਸ ਵੀਜ਼ਾ ਲੱਗਣ ਤੋਂ ਬਾਅਦ ਦਿੱਤੀ ਜਾਏਗੀ, ਕਿਸੇ ਵੱਲੋਂ ਪਹਿਲਾਂ ਲਈ ਜਾ ਰਹੀ ਫੀਸ ਜਾਂ ਅੱਧੀ ਫੀਸ ਪਹਿਲਾਂ ਅੱਧੀ ਫੀਸ ਬਾਅਦ ਵਿੱਚ ਬਾਰੇ ਗੱਲ ਵੀ ਕੀਤੀ ਜਾ ਰਹੀ। ਐਕਚੁਅਲ ਦੇ ਵਿੱਚ ਆਸਟ੍ਰੇਲੀਆ ਜਦੋਂ ਸਟੂਡੈਂਟ ਪੜ੍ਹਨ ਜਾ ਰਿਹਾ ਫੀਸ ਕਿਸ ਤਰ੍ਹਾਂ ਪੇ ਕਰਨੀ ਹੁੰਦੀ? ਹਾਂ ਕੁਲਦੀਪ, ਮੈਂ ਕਲੀਅਰ ਕਰਾਂਗਾ। ਦੇਖੋ ਬਹੁਤ ਜੈਨੂਇਨ ਕੁਐਸਚਨ ਹੈ ਤੁਹਾਡਾ, ਕਿਉਂਕਿ ਵਾਕਈ ਐਡਸ ਆ ਰਹੀਆਂ, ਲੇਕਿਨ ਉਹ ਐਡਸ ਦੇ ਡਿਪਲੋਮੇ 'ਚ ਮੈਂ ਵੀ ਅਪਲਾਈ ਕਰ ਸਕਦਾ। ਮੇਰੇ ਕੋਲ 20 ਯੂਨੀਵਰਸਿਟੀਜ਼ ਨੇ DD ਹੋਲਡਿੰਗ ਦਿੱਤੀ ਹੋਈ ਹੈ, ਲੇਕਿਨ ਮੈਂ ਉਹਦੇ 'ਚ ਅਪਲਾਈ ਨਹੀਂ ਕੀਤਾ। ਬਹੁਤ ਜ਼ਿਆਦਾ ਕੰਸਰਨ ਨੇ ਬੱਚਿਆਂ ਦਾ ਖਿਲਵਾੜ ਕੀਤਾ DD ਹੋਲਡਿੰਗ ਦੀ, ਲੈ ਕੇ ਬੱਚੇ ਕੋਲ ਫੀਸ ਲੈ ਲਈ ਗਈ ਔਰ ਬੱਚੇ ਨੂੰ ਇਹ ਕਿਹਾ ਗਿਆ ਤੇਰੀ ਫੀਸ ਕਾਲਜ ਨੂੰ ਟ੍ਰਾਂਸਫਰ ਹੋ ਗਈ, ਜਦਕਿ ਏਜੰਟ ਦੇ ਕੋਲ ਰਹਿੰਦੀ ਸੀ। ਫਿਰ ਪ੍ਰੋਬਲਮ ਕੀ ਆਈ ਕਿ 572 ਦੇ ਵਿੱਚ ਵੀਜ਼ਾ ਰਿਫਿਊਜ਼ ਹੋਏ, ਫੀਸਿਸ ਵਾਪਸ ਹੋਈਆਂ, ਬੱਚਿਆਂ ਨੂੰ ਲੋਸ ਹੋਇਆ, ਔਰ 573 ਦੇ ਵਿੱਚ ਅਗਰ ਅਪਲਾਈ ਕਰੋਗੇ ਤੁਹਾਨੂੰ ਯੂਨੀਵਰਸਿਟੀਜ਼ ਨੂੰ ਫੀਸ ਉੱਥੇ ਡਿਪੋਜ਼ਿਟ ਕਰਵਾਉਣੀ ਪੈਗੀ ਬਿਫੋਰ ਵੀਜ਼ਾ ਲੱਗਣ ਤੋਂ ਪਹਿਲੇ। 572 ਦੇ ਵਿੱਚ ਜ਼ਰੂਰ ਇਹ ਆਪਸ਼ਨ ਮਿਲ ਰਹੀ ਸੀ ਕਿ ਕੰਸਰਨ ਵੱਲੋਂ ਅਸੀਂ ਵੀ ਦੇ ਰਹੇ ਸੀ, ਲੇਕਿਨ ਮੈਂ ਉਦੋਂ ਬਹੁਤ ਘੱਟ ਪ੍ਰਮੋਟ ਕੀਤਾ, ਸਿਰਫ ਉਸ ਬੱਚੇ ਨੂੰ ਜਿਹੜਾ ਬੱਚਾ ਕਹਿ ਰਿਹਾ ਕਿ ਮੈਂ ਅਪਲਾਈ ਹੀ 572 ਦੇ ਵਿੱਚ ਕਰਨਾ ਚਾਹੁੰਦਾ, ਚਾਹੇ 10 ਮਿੰਟ ਕੌਂਸਲਿੰਗ ਤੋਂ ਬਾਅਦ ਵੀ ਮੇਰੇ ਕਹਿ ਰਿਹਾ ਸੀ ਮੈਂ 572 ਦੇ ਵਿੱਚ ਅਪਲਾਈ ਕਰਨਾ, ਸਿਰਫ ਔਰ ਸਿਰਫ ਉਸ ਬੱਚੇ ਦੀ ਅਸੀਂ ਫਾਈਲਸ ਲਗਾਈਆਂ, ਬਾਕੀ ਸਭ ਬੱਚੇ ਅਸੀਂ 573 ਦੇ ਵਿੱਚ ਅਪਲਾਈ ਕੀਤੇ, ਇਸੇ ਕਰਕੇ ਸਾਈ ਓਵਰਸੀਜ਼ ਆ ਸਕਸੈਸ ਰੇਟ। ਪਲੱਸ ਅੰਬੈਸੀ ਦੇ ਵਿੱਚ ਗੱਲ ਕਰਾਂ, ਕਿਸੇ ਆਸਟ੍ਰੇਲੀਆ ਦੀ, ਚਾਹੇ ਤੁਸੀਂ ਫਾਈਲ ਲਗਾ ਰਹੇ ਹੋ, ਚਾਹੇ ਤੁਸੀਂ ਸਾਈਪ੍ਰਸ ਲਗਾ ਰਹੇ ਹੋ, ਚਾਹੇ ਸਿੰਗਾਪੁਰ ਲਗਾ ਰਹੇ ਹੋ, ਸਾਡੀ ਅੰਬੈਸੀ ਦੇ ਵਿੱਚ ਰੈਪੂਟੇਸ਼ਨ ਹੀ ਇੰਨੀ ਜ਼ਿਆਦਾ ਅੱਛੀ ਹੈ, ਉਹਨਾਂ ਨੂੰ ਪਤਾ ਕਿ ਸਾਈ ਓਵਰਸੀਜ਼ ਤੋਂ ਫਾਈਲ ਆਈ ਹੈ, ਕੋਈ ਫੇਕ ਡਾਕੂਮੈਂਟ ਨਹੀਂ ਲਗਾਉਂਦੇ, ਜੈਨੂਇਨ ਤਰੀਕੇ ਨਾਲ ਫਾਈਲ ਲਾਂਚ ਕਰਦੇ, ਇਸੇ ਕਰਕੇ ਸਾਡੀ ਕੰਪਨੀ ਦਾ ਸਕਸੈਸ ਰੇਟ ਮੈਂ ਕਹਾਂਗਾ ਆਲਮੋਸਟ 99+ ਹੈ। ਸੋ ਸਮਾਂ ਜ਼ਿਆਦਾ ਅਲਾਓ ਨਹੀਂ ਕਰਦਾ ਕਿ ਇਸ ਚਰਚਾ ਨੂੰ ਅੱਗੇ ਵਧਾਇਆ ਜਾ ਸਕੇ, ਇੱਥੇ ਤੁਹਾਨੂੰ ਉਹਨਾਂ ਸਟੂਡੈਂਟ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਹਾਲ ਹੀ ਵਿੱਚ ਸਾਈ ਓਵਰਸੀਜ਼ ਦੇ ਥਰੂ ਅਪਲਾਈ ਕੀਤਾ ਸੀ ਅਤੇ ਉਹਨਾਂ ਦਾ ਵੀਜ਼ਾ ਆਇਆ, ਕਾਫੀ ਚਾਈਂ ਕਾਫੀ ਖੁਸ਼ੀ ਖੁਸ਼ੀ ਜਿਹੜੇ ਸਟੂਡੈਂਟ ਕੁਝ ਫਲਾਈ ਕਰਕੇ ਕੁਝ ਫਲਾਈ ਕਰਨ ਵਾਲੇ ਨੇ ਜਿਹੜੇ ਕਿ ਪੜ੍ਹਨ ਦਾ ਜਿਹੜਾ ਉਹਨਾਂ ਦਾ ਸੁਪਨਾ ਸਾਕਾਰ ਹੋਇਆ, ਸੋ ਦੇਖਦੇ ਹਾਂ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ। ਮੇਰਾ ਨਾਮ ਜਸਕਰਨਵੀਰ ਸਿੰਘ, ਮੈਂ ਪਿੰਡ ਸੱਦੂ ਸ਼ਾਹ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਆਪਣਾ ਸਾਈਪ੍ਰਸ ਦਾ ਵੀਜ਼ਾ ਸਾਈ ਓਵਰਸੀਜ਼ ਕੋਲੋਂ ਫਾਈਲ ਲਗਵਾਈ ਸੀ ਅਤੇ ਮੈਨੂੰ ਪ੍ਰਾਪਤ ਹੋ ਗਿਆ ਹੈ, ਅਤੇ ਮੈਂ ਜੇ ਕਿਸੇ ਹੋਰ ਨੇ ਵੀ ਵੀਜ਼ਾ ਲਗਵਾਉਣਾ ਹੋਵੇ ਤਾਂ ਮੈਂ ਸੁਜੈਸਟ ਕਰਦਾ ਹਾਂ ਕਿ ਵੀ ਸਾਈ ਓਵਰਸੀਜ਼ ਕੋਲ ਆ ਕੇ ਆਪਣਾ ਵੀਜ਼ਾ ਲਗਵਾ ਸਕਦੇ ਹੋ। ਮੈਂ ਕਮਲਦੀਪ ਸਿੰਘ, ਜੋ ਕਿ ਖੰਨਾ ਸ਼ਹਿਰ ਦਾ ਰਹਿਣ ਵਾਲਾ ਹਾਂ, ਮੈਂ ਆਪਣਾ ਸਾਈਪ੍ਰਸ ਦਾ ਸਟੱਡੀ ਵੀਜ਼ਾ ਸਾਈ ਓਵਰਸੀਜ਼ ਤੋਂ ਅਪਲਾਈ ਕੀਤਾ ਸੀ, ਜੋ ਕਿ ਮੈਨੂੰ ਮਿਲ ਚੁੱਕਿਆ ਹੈ। ਸੋ ਮੈਂ ਸਭ ਨੂੰ ਇਹੀ ਰਾਏ ਦੇਣਾ ਚਾਹੁੰਦਾ ਕਿ ਤੁਸੀਂ ਆਪਣਾ ਜੇਕਰ ਕੋਈ ਸਟੱਡੀ ਵੀਜ਼ਾ ਲਗਵਾਉਣਾ ਹੋਵੇ ਤਾਂ ਸਾਈ ਓਵਰਸੀਜ਼ ਆ ਕੇ ਸੰਪਰਕ ਕਰੋ। ਮੇਰਾ ਨਾਮ ਮਨਦੀਪ ਕੁਮਾਰ ਹੈ ਅਤੇ ਮੈਂ ਕੋਟੀ ਸਿੱਖਾਂ ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ ਹਾਂ। ਮੈਂ ਆਪਣੀ ਫਾਈਲ ਸਾਈ ਓਵਰਸੀਜ਼ ਤੋਂ ਅਪਲਾਈ ਕੀਤੀ ਸੀ ਅਤੇ ਇਹਨਾਂ ਨੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਮੇਰਾ ਵੀਜ਼ਾ ਲਗਵਾ ਕੇ ਦਿੱਤਾ ਹੈ ਅਤੇ ਇਹਨਾਂ ਦੀ ਡੀਲਿੰਗ ਮੈਨੂੰ ਬਹੁਤ ਚੰਗੀ ਲੱਗੀ ਅਤੇ ਇਹਨਾਂ ਦਾ ਜਿਹੜਾ ਸਟਾਫ ਆ ਉਹ ਬਹੁਤ ਜ਼ਿਆਦਾ ਫਰੈਂਡਲੀ ਆ ਅਤੇ ਮੈਂ ਬਾਕੀ ਵੀ ਦੂਸਰੇ ਲੋਕਾਂ ਨੂੰ ਸੁਜੈਸਟ ਕਰਦਾ ਹਾਂ ਕਿ ਤੁਸੀਂ ਆਪਣੀ ਫਾਈਲ ਸਾਈ ਓਵਰਸੀਜ਼ ਤੋਂ ਲਗਵਾਓ ਤਾਂ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਅਬਰੋਡ ਵਿੱਚ ਜਾਣ ਦਾ ਆਪਣਾ ਸੁਪਨਾ ਸਾਕਾਰ ਕਰ ਸਕੋ। ਮੇਰਾ ਨਾਮ ਗੁਰਦੀਪ ਸਿੰਘ ਹੈ, ਮੈਂ ਆਪਣੀ ਫਾਈਲ ਸਾਈ ਓਵਰਸੀਜ਼ ਤੋਂ ਤਿਆਰ ਕਰਵਾਈ ਹੈ ਅਤੇ ਮੇਰਾ ਵੀਜ਼ਾ ਲੱਗ ਗਿਆ ਹੈ। ਪਹਿਲਾਂ ਮੈਂ ਕਈ ਏਜੰਟਾਂ ਕੋਲ ਗਿਆ ਅਤੇ ਉਹਨਾਂ ਨੇ ਮੇਰੇ ਕੋਲ ਐਕਸਟਰਾ ਫੀਸ ਮੰਗੀ, ਫਿਰ ਜਦੋਂ ਮੈਨੂੰ ਸਾਈ ਓਵਰਸੀਜ਼ ਬਾਰੇ ਪਤਾ ਲੱਗਾ ਤਾਂ ਮੈਂ ਉਹਨਾਂ ਕੋਲ ਪਹੁੰਚਿਆ ਅਤੇ ਉਹਨਾਂ ਨੇ ਮੇਰੇ ਕੋਲ ਕੋਈ ਐਕਸਟਰਾ ਫੀਸ ਨਹੀਂ ਮੰਗੀ ਅਤੇ ਮੇਰੀ ਫਾਈਲ ਤਿਆਰ ਕੀਤੀ ਅਤੇ ਹੁਣ ਮੇਰਾ ਵੀਜ਼ਾ ਲੱਗ ਗਿਆ ਅਤੇ ਮੈਂ ਸਾਈਪ੍ਰਸ ਜਾ ਰਿਹਾ ਹਾਂ। ਜੇ ਤੁਸੀਂ ਵੀ ਆਪਣੀ ਫਾਈਲ ਲਗਵਾਉਣਾ ਚਾਹੁੰਦੇ ਤਾਂ ਸਾਈ ਓਵਰਸੀਜ਼ ਜਲਦੀ ਪਹੁੰਚਣਾ। ਮੈਂ ਕਪੂਰ ਸਿੰਘ, ਅੰਮ੍ਰਿਤਸਰ, ਮੈਂ ਸਾਈਪ੍ਰਸ ਦਾ ਵੀਜ਼ਾ ਅਪਲਾਈ ਕੀਤਾ ਸਾਈ ਓਵਰਸੀਜ਼ ਤੋਂ। ਮੈਂ ਹੋਰ ਵੀ 2-3 ਕੰਸਲਟੈਂਟ ਤੋਂ ਪਹਿਲੇ ਗਿਆ ਸੀ ਪਰ ਮੈਨੂੰ ਉਹਨਾਂ ਦੀ ਸਰਵਿਸ ਜਾਂ ਉਹਨਾਂ ਦੀ ਗੱਲਬਾਤ ਕੋਈ ਚੰਗੀ ਨਹੀਂ ਲੱਗੀ, ਇਸ ਕਰਕੇ ਮੈਂ ਇਹਨਾਂ ਕੋਲ ਆਇਆ। ਇਹਨਾਂ ਦੀ ਸਰਵਿਸ ਠੀਕ ਹੈ ਅਤੇ ਇਹਨਾਂ ਨੇ ਜੋ ਵੀ ਕਮਿਟਮੈਂਟ ਕੀਤੀ ਹੈ ਮੇਰੇ ਨਾਲ ਪੂਰੀ ਕਰਦੇ ਪਏ ਨੇ ਅਤੇ ਬਾਕੀ ਹੋਰ ਮੇਰੀ 1-2 ਦਿਨ ਤੱਕ ਫਲਾਈਟ ਹੈ, ਮੇਰਾ ਵੀਜ਼ਾ ਲੱਗ ਚੁੱਕਾ ਹੈ ਅਤੇ ਮੈਂ ਆਪਣੇ ਹੋਰ ਵੀ ਫਰੈਂਡ ਨੂੰ ਕਹੂੰਗਾ ਕਿ ਜੇ ਤੁਸੀਂ ਅਪਲਾਈ ਕਰਨਾ ਹੈ ਕਿਸੇ ਵੀ ਕੰਟਰੀ ਵਾਸਤੇ ਤਾਂ ਸਾਈ ਓਵਰਸੀਜ਼ 'ਤੇ ਵਿਜ਼ਿਟ ਕਰੋ। ਮੈਂ ਰਵਿੰਦਰਪਾਲ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ। ਮੈਂ ਆਪਣਾ ਸਟੱਡੀ ਵੀਜ਼ਾ ਸਾਈ ਓਵਰਸੀਜ਼ ਤੋਂ ਅਪਲਾਈ ਕਰਵਾਇਆ ਹੈ। ਇਸ ਤੋਂ ਪਹਿਲਾਂ ਮੈਂ 2-3 ਹੋਰ ਕੰਸਲਟੈਂਟ ਕੋਲ ਗਿਆ ਸੀ ਲੇਕਿਨ ਉਹਨਾਂ ਦੀ ਕਾਉਂਸਲਿੰਗ ਮੈਨੂੰ ਪਸੰਦ ਨਹੀਂ ਆਈ, ਉਹ ਕੁਝ ਪੈਸੇ ਐਡਵਾਂਸ ਮੰਗ ਰਹੇ ਸੀ। ਪਰ ਜਦੋਂ ਮੈਂ ਸਾਈ ਓਵਰਸੀਜ਼ ਨਾਲ ਆ ਕੇ ਗੱਲਬਾਤ ਕੀਤੀ, ਇਹਨਾਂ ਨੇ ਮੇਰਾ ਸਾਈਪ੍ਰਸ ਦਾ ਵੀਜ਼ਾ ਲਵਾ ਦਿੱਤਾ ਬਿਨਾਂ ਮੇਰੇ ਤੋਂ ਕੋਈ ਪੈਸੇ ਲਏ ਅਤੇ ਆਫਟਰ ਵੀਜ਼ਾ ਮੈਂ ਹੁਣ ਫੀਸ ਪੇ ਕਰਕੇ ਜਾ ਰਿਹਾ ਵਾਂ। ਅਤੇ ਬਾਕੀ ਸਾਰਿਆਂ ਨੂੰ ਇਹੀ ਐਡਵਾਈਸ ਦੇਵਾਂਗਾ, ਜਿਨ੍ਹਾਂ ਨੇ ਵੀ ਕੋਈ ਸਾਈਪ੍ਰਸ ਦਾ ਵੀਜ਼ਾ
ਅਪਲਾਈ ਕਰਨਾ ਉਹ ਸਾਈ ਓਵਰਸੀਜ਼ ਤੋਂ ਹੀ ਕਰਵਾਉਣਾ। ਹਾਂ ਸੋ ਤੁਸੀਂ ਦੇਖਿਆ ਕਿ ਸਟੂਡੈਂਟ ਕਾਫੀ ਖੁਸ਼ ਨਜ਼ਰ ਆ ਰਹੇ ਨੇ ਸਾਈ ਓਵਰਸੀਜ਼ ਦੀਆਂ ਸਰਵਿਸਿਜ਼ ਦੀ ਗੱਲ ਕੀਤੀ ਉਹਨਾਂ ਵੱਲੋਂ। ਤੁਹਾਡੇ ਮਨ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤੁਸੀਂ ਕਿਸੇ ਵੇਲੇ ਸਕਰੋਲ ਕੀਤੇ ਜਾ ਰਹੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਹਾਂ ਬਲਜਿੰਦਰ ਜੀ ਬਹੁਤ ਬਹੁਤ ਧੰਨਵਾਦ ਅੱਜ ਦੇ ਸ਼ੋਅ ਵਿੱਚ ਆਉਣ ਲਈ। ਧੰਨਵਾਦ ਦਰਸ਼ਕਾਂ ਦਾ ਜਿਹੜੇ ਸ਼ੋਅ ਨਾਲ ਲਗਾਤਾਰ ਜੁੜੇ ਰਹਿੰਦੇ ਨੇ। ਕੱਲ੍ਹ ਨੂੰ ਇਹੀ ਪ੍ਰੋਗਰਾਮ 1:30 ਤੋਂ 2 ਰਿਪੀਟ ਕੀਤਾ ਜਾਏਗਾ। ਜੇ ਕੁਛ ਰਹਿ ਗਿਆ ਤੁਸੀਂ ਦੁਬਾਰਾ ਦੇਖ ਸਕਦੇ ਹੋ। ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਡਾਊਟ ਜਾਂ ਕਨਫਿਊਜ਼ਨ ਹੈ ਤੁਸੀਂ ਸਕਰੋਲ ਕੀਤੇ ਜਾ ਰਹੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸੋ ਅੱਜ ਦੇ ਸ਼ੋਅ ਨੂੰ ਇੱਥੇ ਹੀ ਖਤਮ ਕਰਦੇ ਹਾਂ। ਆਪਣੇ ਦੋਸਤ ਕੁਲਦੀਪ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ਼੍ਰੀ ਅਕਾਲ।